जस टीवी देख रहे हो तुसी, मैं केपी सिंह तुहाडा स्वागत करदा। मीडिया का काम हुंदा सरकार नूं जगाउणा, सरकार नूं चेते करवाउणा। जे सरकार दे काम कोई अधूरे है क्या, ते उह जिहड़ा मीडिया का काम हैगा जे उह पूरा ना होवे ते फिर सवाल मीडिया ते भी उठना चाहिए है क्या। पर सरकार दे हुण 2 साल दे कार्यकाल विच की कुछ होया। पंजाब सरकार दा 2 साल दा कार्यकाल है उह मुकम्मल हो गया, ते इस 2 साल दे कार्यकाल विच कैप्टन अमरिंदर सिंह दी अगवाई दे विच पंजाब ने की खटिया हैगा। सवाल इत्थे आ के रुकता हैगा, क्योंकि जदों कांग्रेस ने चोणां लड़ियां सी उदों नारा दित्ता सीगा चाहुंदा है पंजाब कैप्टन सरकार। असीं सवाल इक्को पुछांगे, 2 साल बाद की चाहुंदा है पंजाब। ये 2 साल के बाद तबाही लिया है पंजाब। बड़े सारे सवाल है विरोधियों के मन के, जनता के मन में, पर असी सवाल जो पूछा वो सवाल ये पूछने लाजमी है। पंजाब सरकार के 2 साल जनता मांगती कि जवाब, माफिया राज ने की पाला बदलिया। सवाल यह भी पूछा जाएगा, कि ड्रग नैटवर्क का लक तोड़िया गया, यह भी सवाल पूछा जाएगा। कानून व्यवस्था से उठ रहे हैं सवाल, किसान कर्ज माफ़ी तो वादा खिलाफी, यह भी इल्ज़ाम लाए जा रहे हैं सरकार से। हालांकि सरकार कहती है कि असी किसान कर्ज माफ़ी में बहुत काम किया है, इस तो पहले किसी सरकार ने नहीं किया, पर जो वादा किया पूरा नहीं होया। किसान नर्सा अध्यापक सने मुलाजमान के धरने लगातार लगते रहे, तो पंजाब इस बहुत अगे पहुँच गया जो धरने लगते है। 31,000 करोड़ CCL का मुद्दा अजे तक रोमी पिया है, सवाल उठाया सगा कि पिछली सरकार ने घोटाला किया है, पर हजे भी सवाल बाकी है होया की है। बरगाड़ी कांड से सियासत जारी है, बरगाड़ी मोर्चा, इस तो बाद कमीशन बने, रिपोर्टा पेश हुई, SIT की कार्रवाई चल रही है, बिजली दरों में वाधा होया, बस भाड़े में वाधा होया, इन अंदोलन भी किए गए हैं, विधानसभा में भी मुद्दे गूंजे हैं। रुजगार योजना से प्लेसमेंट वाला ठप्पा लग गया, यह भी सवाल पूछा जा रहा है कि रुजगार दिता किनू है। सूबे के कई मंत्री विवादों घिरे, इन्हों एक मंत्री की कुर्सी भी चली गई है, राणा गुरजीत सिंह की कुर्सी चली गई है, तो हूँ जोड़े मंत्री है कि आशू उन्होंने विवाद चलता पै है, उन्होंने भी सवाल उठ खड़े हुए कि लोकसभा चोणों करके उन्होंने बचाया तो नहीं जा रहा है। सूबे की वित्तीय हालत पर रोना नहीं रुकिया, पहला भी रोना सगा हूँ भी रोना है, तो यह रोना कदों बंद होगा। GST तो बाद की बनया पंजाब का, यह भी सवाल है। विद्यार्थियों के वजीफे तो वर्दियों में देरी हुई है, सिक्ख्या तंत्र के सवाल ये आए हैं, तो 12वीं जमात की इतिहास की किताब से विवाद होया, विवाद एडा वड्डा हो गया कि किताब का मसौदा जरा वापस लेना पाया, तो पर उस तो बाद सिलेबस लाया जाए, यह भी सवाल है। सेहत सेवाओं से डॉक्टरों की घाट है जी, लगातार मुद्दा बनया हुआ है, अज की तरीक भी है, 2 साल बाद नहीं बदलिया। सूबे में सनत लिए कि बदलिया माहौल, यह भी सवाल पूछा जाएगा। पेंडू चोणों चंडी हुई है, हालांकि कहा जाता है कि इंज सरकार का रोल नहीं होंगे, पर रोल सरकारी ही होंगे। ग्राम सभा से सवाल है जोड़े वो अच्छ भी उमें उमें है, ग्राम सभा के जोड़े इजलास फर्जी तो नहीं करवाए जा रहे हैं, तो वो सवाल भी पे है। वड्डा सवाल इको पुछा, वड्डा सवाल असं यह पुछा कि कैप्टन की अगवाई में पंजाब ने 2 साल च की खटिया। इस सवाल से असी बहस करा, खास पैनल साडा मौजूद है, उन्होंने तुहाडा तारुफ करा रहा, डॉक्टर पहला गर्ग माहर के तौर पर साडा मौजूद रहेंगे। गर्ग साहब तुहाडा बहुत स्वागत है। सविता सिसोदिया कांग्रेस के बुलारे ने, सविता सिसोदिया तुहाडा बहुत स्वागत है। आकाश नूर गदरी आम आदमी पार्टी के बुलारे, आकाश नूर गदरी तुहाडा बहुत स्वागत है। चरण सिंह बराड़ श्रोमणी अकाली दल के बुलारे है, तो हुण इन्हां नूं नवां अहुदा मिलिया, सियासी सकत्तर बने हैं सुखबीर सिंह बादल दे। चरण जी बराड़ तुहाडा स्वागत भी है, तो तुहानूं वधाई भी सारा पैनल दे रहा है। बूटा सिंह बराकी पंजाब एकता पार्टी एडहॉक के बुलारे है, बूटा सिंह बराकी तुहाडा बहुत स्वागत है। जिहड़े इशू सारे इत्थे उठाए गए हैगे आ, जिहड़े सवाल आ जनता मंगदी पई हैगा जिन्हां दा जवाब, वो सारे मुद्दे तां नहीं डिस्कस हो सकते, पर कोशिश करांगे कुछ मुद्दे ते चर्चा हो सके। सब तो सोधिया पहला सवाल तुहानूं करना चाहुंदा मैं, पहला तो 2 साल दी वधाई तुहानूं देईए कि ना देईए, सरकार दे 2 साल पूरे होए आ जी। असी इह कहणगे इस दे विच भी तुसीं वधाई दे भी सकदे हो, भी असी जिद्दां कि साडे विपक्ष दे स्पोक्सपर्सन भी हर डिबेट ते बोलदे हैगे आ, भी असी जी ऊंट दे मूंह विच जीरा पाया हैगा, ते असी भी मंनदे आ असी बहुत कुछ नहीं करिया हैगा, असी थोड़ा सा पंजाब नूं उपर लेके आए हैगे, ते जिहड़ा मरदा होया पंजाब सीगा वधाई लैण दा मन करदा, बिल्कुल मन करदा हैगा, क्योंकि असी पंजाब नूं मरण तों बचा लेता, ओनूं मेडिसिन दे दित्ती। रेत माफिया भी नहीं खत्म करता, क्योंकि मालिया घट किया, शराब माफिया भी खत्म करता, जिहड़ा मालिया घट करता, किराए ਬੱਸਾਂ ਦੇ ਵਧਾਤੇ ਠੀਕ ਹੈ। ਮੈਂ ਮੁੱਦਿਆਂ ਤੇ ਆਉਂਗਾ, ਇਹ ਲੋਕਾਂ ਨੂੰ ਮੈਂ ਬੋਝ ਪਾਉਣ ਦੇ ਲਈ ਜਿਹੜਾ ਤੁਸੀਂ ਬੋਝ ਪਾ ਰਹੇ ਹੋ। ਮਹਾਰਾਜ ਸਾਹਿਬ ਤਕੜੇ ਰਹੇ ਆ, 2 ਸਾਲ ਸਰਕਾਰ ਚਲਾ ਗਿਆ, ਹਾਂ ਤਕੜੇ ਰਹੇ,
बड़े सारे इशूज है मैं उन्होंने सारे इशूज की डिस्कस नहीं कर सकता साढ़े को इन्ना वक्त नहीं होंगे पर सब तो सोचिया तो पार्टी वालों तुहाडी सरकार वालों कोई यह तीन या पांच काम तुसी गिना सकते हो जिन्हें तुहानू वधाई मिल जाए जी देखिए हुन हुनी ही राहुल गांधी जी आए सीगे मौका रैली ते ते उन्होंने भी यही गल कही सीगी भी असी उन्ना नहीं कर पाए जिन्ना असी करना चाहते सी तीन या पांच काम गना सकदे हो कि नहीं सब तो सोच मेरा सवाल बड़ा सिंपल होंदा मैं साधारण सवाल करता मैं लोगों के मन च जिहड़े सवाल है मैं उह सवाल पुछदा बिल्कुल गिनवा सकते हैं हाँ। असी नशे दा लक तोड़िया हैगा क्योंकि जिद्दां हरसिमरत बादल को जी उधर आए हो तुसी आप दा दसो सिर्फ आप दा दसो असी नशे दा लक तोड़िया हैगा मैं बखरी डिबेट कर लूं तुहानू जरूर सदूंगा असी किसानां वास्ते कीता हैगा ते अग्गे भी करदे पए हैगे आ नशे दा लक तोड़िया किसानां लई कीता बिल्कुल कीता हैगा असी नौकरियां भी जिन्नी साडे कोल रेगुलराइज हो पाई असी कीती हैगी आ ओके ठीक है जेड़ा असी युवा वास्ते करना चाहते सी असी करदे पए हैगे ते कोशिशां पूरी जारी हैगी आ ओके ते जेड़ा भी पंजाब जेड़ी स्टेट विच सानू मिलिया सीगा जेड़ी एक बंजर जमीन सानू पंजाब दी मिली सीगी ओनू असी एक स्टेट ते ले आए हैगे भी उस दे विच कुछ पैदा वार हो सकदी हैगी है चांसेस हैगे है जिस दी आस बिल्कुल खत्म हो गई सी ठीक है माफिया राज च फेल हो गई सरकार माफिया राज खत्म करन च सरकार फेल हो गई जी बिल्कुल नहीं बहुत सारे केसेस थानू भी पता हैगा हुन आंकड़े दी बात मैं करना नहीं चाहंदी हैगे क्योंकि फिर तुसी लोग बोलदे हो भी आंकड़े दी गल ना करिए आंकड़े बोलो मैं तो चंगा लगदा आंकड़े बोलो देखिए 5000 तो ज्यादा जेड़े माफिया ड्रग्स माफिया दे गैंग्स चल रहे सीगे उन लोगों नु पकड़िया गया हैगा उनां ते कारवाई हुई हैगी है ते नौकरियां भी रेगुलराइज कीती गई हैगी है टीचर्स दी ते अग्गे भी करदे पए हैगे है ठीक है आकाश नगदरी हाँ जी तुम मुख विरोधी तिरो जो सत्ता सुधिया ने काम गनाए है क्या हाँ जी तुसी संतुष्ट है कि नहीं पता नहीं मैंने पंजाब संतुष्ट है कि नहीं है देखो पंजाब बिल्कुल संतुष्ट नहीं हैगा पंजाब के लोग बिल्कुल संतुष्ट नहीं है जो किसान आ जो इन्होंने कहा भी असी किसानों लिए किया देखो इन्होंने कहा कि करजा कुरकी माफ ठीक है तो इन्होंने भी कहा सारा करजा माफ सो किसानों के नाल तो भद्दा मजाक होया जे किसान खुश होंगे तो किसान फिर खुदकुशियां हले भी ना कर रहे होंगे जो सैकड़िया खुदकुशियां पिछले साल भी हुई ने मुड़ के इन्होंने ड्रग की गल की है आप उदो देखा आ चिट्टे के विरोध में काला हफ्ता पूरे पंजाब ने मनाया ठीक है क्यों मनाया क्योंकि उस वेले हालात पंजाब जो दिस रहे थे सरकार ने उस तो बाद किया एक लॉलीपॉप दे दिता डोप टैसट का ठीक है विरोधी डोप टैसट करा लो कि लीडर नशे करता कि नहीं करता ठीक है हुण जिहड़ा बकाउंदा हुंदा जां कोई होर बकाउंदा होवे उह करदा होवे उह तां गल अलग हो गई इस करके उस फ्रंट के उत्ते बिल्कुल फेल रहे हैं बाकी इन्होंने होर भी जिहड़े वादे किए सी ना 5 लाख गरीबां नूं इन्होंने पक्के मकान देने सी कुछ भी नहीं कीता 2 साल कुछ भी नहीं कीता सरकार ने 2 साल च कुछ नहीं कीता नहीं कीता की कीता सरकार ने 2 साल सरकार ने तुसी की कर लिया फिर सरकार असी नहीं कीता सरकार ने 2 साल तुसी की कर लिया बिजली अंदोलन देखो खड़ा कीता सरकार नूं मजबूर कीता 1,40,000 परिवारां दे जिहड़े पुराने बकाया बिल सी इन्हां नूं माफ करने पए ठीक है सरकार नूं अपना जिहड़ा बिजली दा साइकल सी 2 महीने तों घटा के 1 महीने दा करना पिया असी देखो होर मुद्दियां ते भी स्ट्रगल असी की करया इन्हां ने करवा लिता सर करवा ही लिता करवाया ही है जी जे असी बिजली अंदोलन ना खड़ा जिथे रोकोगे मैं रुक जूंगा पर मैं चीजा सारिया गिननिया है 32 काम बहुत वड्डे वड्डे कैप्टन साहब ने किए है 2 थर्मल प्लांट बंद किए है ट्रक यूनियन बंद कीतियां मुलाजमान का पे कमीशन बंद किया है मुलाजमान के उत्ते 200 रुपए का जो टैक्स पाया 35,000 ठेका मुलाजम पक्के करने से वह नहीं पक्के किए वह बंद करता है काम विकास कार्य बंद करते हैं सरकारी नौकरियां देनिया लगभग सारिया बंद कर रखी हैं बेरोजगारी भत्ता देना सी वह बंद किया हो 800 सरकारी स्कूल बंद किए हुए 90,000 करोड़ करजा माफ़ी की थान पर 2-3% करजा माफ़ी की है कुरकियां चल रही हैं किसानों 1,00,000 तक रुपए का फसली जिहड़ा सीगा मिलदा सीगा बिना ब्याज तो पैसे मिलते सी वह भी बंद करते हैं ट्यूबवैल जिहड़े असीं जारी करके गए वह लाने ही बंद कर दिए गए नीले कार्डां ते जिहड़ा आटा दाल मिलता सी चीनी चाह पत्ती देनी सी उहदे चों 50% जिहड़े कटते आ ते बहुते पंजाब दे विच दित्ते नहीं जा रहे 1933 मुफ्त दवाई केंद्र बंद करते हैं सरकारी 750 मुफ्त जांच केंद्र बंद करते हैं जिहड़ियां सांझ केंद्र ते सेवा केंद्र खोले सी
2147 सी लगभग 1700-1800 वह बंद कर दिए गए हैं। पेंशन कहते 2500 देनी है, 45% पेंशन सारे पंजाब दे विचों कट दित्तियां गईयां। शगन स्कीम कल्ले शाहकोट ते गुरदासपुर तो अलावा सारे पंजाब दे विच किते नहीं दित्ती गई। स्कूलां दीयां किताबां ते वर्दियां तुसीं आप गल कर लिया, रोक लो हुण, अब रोक लो, फिरतियां रहंगियां। हां कोई नहीं, अगली बारी जी कह जी विराट, इन्होंने बड़ी सिंपल गल की है, सब सोदियां ने इन्होंने गल की बंजर जमीन सानू तुसीं देख गए सीगे। सुन लो, ये एडे अनपढ़ सी जिन्हें 55 साल राज करके इन्होंने यही पता नहीं पता लग्या पंजाब की धरती नूं बंजर ही दसी जांदे आ। बंजर क्यों हुई है कि जे रेत माफिया की गल सानू करदे सी, असीं 102 करोड़ रुपए साल दे विच पिछले दे विच रेवेन्यू देके गए हैं, ये 2 सालों च 98 की अनपढ़ा वाली गल तो तुसी करदे पए हो, अनपढ़ा वाली गल तुसी करदे पए हो। इस विच ना बोलो, आपां इहो जी डिबेट ना करिए, आपां इहो जी डिबेट ना करिए, किसे नूं कुछ ना बोलो, किसे नूं कुछ समझ नहीं आउंदा। चल जी ब्रदर, एक मिनट सब सुन लिया। चल जी ब्रदर, मैं दूजी बेनती कर देना, मैं दोबारा वक्त दे दूंगा, बूटा सिंह बराकी, पंजाब कितना मजबूत होया मैनूं नहीं पता, तुसीं दस सकते हो, क्योंकि मैं तो सवाल पूछूंगा जरूर। सवाल यह है पंजाब मजबूत होया कि नहीं होया का, पर विरोधियों नूं पंजाब सरकार ने कमजोर जरूर करता, उन्दे विच तुसी भी शामिल हो, तुसी सारे टोटे टोटे हो गए। नहीं केपी सिंह जी, मैं इस करके सवाल पूछने पै रहे, जे विरोधी चंगे होंदे तकड़े होंदे तो शायद सरकार ने कुछ होर भी किया होंदा नाल। तुहाडा सवाल बिल्कुल वाजिब है, पर जिथों तक सरकार दा विरोधियों नूं तार पिंडो करन वाला सवाल आ, उस नाल मैं ज्यादा इतफाक नहीं रखता। ਤੁਸੀਂ ਆਪ ਹੀ ਹੋ ਗਏ ਨਾ ਮਤਲਬ। ਹਾਂ ਕਿਤੇ ਨਾ ਕਿਤੇ, ਚਲੋ ਬਹੁਤ ਇਮਾਨਦਾਰੀ ਵਾਲੀ ਗੱਲ ਕੀਤੀ। ਮੈਂ ਬਿਲਕੁਲ ਸਰਕਾਰ ਦੇ ਵਿੱਚ ਨਾ ਤਾਂ ਇੰਨੀ ਹਿੰਮਤ ਸੀਗੀ ਕਿ ਵਿਰੋਧੀਆਂ ਨੂੰ ਹਿਲਾ ਸਕਦੀ, ਜੇ ਅਸੀਂ ਥੋੜਾ ਜਿਹਾ ਅੰਡਰਸਟੈਂਡਿੰਗ ਤੋਂ ਜਿਹੜੇ ਸਾਡੀ ਹਾਇਰ ਲੀਡਰਸ਼ਿਪ ਸੀਗੀ ਕੰਮ ਲੈਂਦੀ ਤੇ। ਪਰ ਮੈਂ ਕੇਪੀ ਸਿੰਘ ਜੀ ਇੱਥੇ ਸਬਮਿਟ ਕਰਨਾ ਚਾਹੁੰਦਾ, ਖਜ਼ਾਨੇ 'ਚ ਪੈਸੇ ਸੀਗੇ ਨਹੀਂ ਸੀਗੇ ਜਿਵੇਂ ਕਲੇਮ ਕਰਦੇ ਆ, 2 ਸਾਲ ਹੋ ਗਏ ਆ, ਪਰ ਬਿਨਾਂ ਪੈਸਿਆਂ ਤੋਂ ਹੋਣ ਵਾਲੇ ਵੀ ਕਈ ਕੰਮ ਸੀਗੇ ਜਿਹੜਾ ਉਹ ਵੀ ਕਰਨ ਵਿੱਚ ਸਰਕਾਰ ਫੇਲ ਹੋਈ ਆ। ਜਿਵੇਂ ਲੋਟਰੀ ਮਾਫੀਆ ਸੀਗਾ, ਉਹ ਅੱਜ ਵੀ ਐਜ਼ ਇਟ ਇਜ਼ ਚੱਲ ਰਿਹਾ। ਡਰੱਗ ਮਾਫੀਆ, ਇਹਨਾਂ ਨੇ ਕੰਪਲੀਟ ਸਫਾਈ ਦੀ ਗੱਲ ਕੀਤੀ ਸੀ ਡਰੱਗ ਦੀ, ਜੇ ਚੰਗਾ ਹੁੰਦਾ ਜਿਨ੍ਹਾਂ ਦੇ ਦੂਜੇ ਸਪੀਕਰ ਸਪੋਕਸਪਰਸਨ ਹੁੰਦੇ ਜਿਹੜੇ ਹਿੱਕ ਥਾਪੜ ਕੇ ਕਹਿੰਦੇ ਅਸੀਂ ਲੱਕ ਦੀ ਗੱਲ ਕੀਤੀ ਸੀ, ਤਾਂ ਮੈਂ ਇਹਨਾਂ ਨੂੰ ਹੀ ਇਹਨਾਂ ਦਾ ਚੋਣ ਮੈਨੀਫੈਸਟੋ ਦਿਖਾਉਂਦਾ ਜਿੱਥੇ 4 ਹਫ਼ਤੇ ਵਿੱਚ ਸਫਾਈ ਦੀ ਗੱਲ ਕੀਤੀ ਸੀ। ਲੋਟਰੀ ਮਾਫੀਆ, ਡਰੱਗ ਮਾਫੀਆ, ਮਾਈਨਿੰਗ ਮਾਫੀਆ, ਲਿਕੁਅਰ ਮਾਫੀਆ, ਲੈਂਡ ਮਾਫੀਆ, ਕੇਬਲ ਮਾਫੀਆ, ਟਰਾਂਸਪੋਰਟ ਮਾਫੀਆ, ਐਜ਼ ਇਟ ਇਜ਼ ਚੱਲ ਰਿਹਾ। ਫੂਡ ਸਕੈਮ, ਸਫਾਈ ਸਕੈਮ, ਹਾਊਸਿੰਗ ਸਕੈਮ, ਰਿਕਰੂਟਮੈਂਟ ਸਕੈਮ, ਐਜੂਕੇਸ਼ਨ ਸਕੈਮ, ਚੀਟਿੰਗ ਵਿਦ ਦਾ ਫਾਰਮਰ, ਉਹਦਾ ਕੋਈ ਵੀ ਇਹਨਾਂ ਨੇ ਹਜੇ ਤੱਕ ਲੱਕ ਨਹੀਂ ਤੋੜਿਆ, ਖੁਲਾਸਾ ਨਹੀਂ ਕੀਤਾ, ਕਿਸੇ ਨੂੰ ਅੰਦਰ ਨਹੀਂ ਕੀਤਾ। ਕੁਛ ਕੀਤਾ ਸਰਕਾਰ ਨੇ 2 ਸਾਲ 'ਚ? ਜੇ ਇਹ ਕਲਿਊ ਲੈਂਦੇ ਵੀ ਆ, ਆਪਦਾ ਡਿਫੈਂਸ ਲੈਂਦੇ ਵੀ ਆ, ਸਾਨੂੰ ਬੰਜਰ ਜ਼ਮੀਨ ਦੇ ਗਏ, ਖਜ਼ਾਨਾ ਖਰਚੀ ਦੇ ਗਏ, ਘੱਟੋ ਘੱਟ ਇਹ ਜਿਹੜੀਆਂ ਲਾਲ ਬੱਤੀਆਂ ਦਾ ਬੰਦ ਕਰ ਸਕਦੇ ਸੀ, 90% ਪਰਸਨਲ ਸਿਕਿਉਰਿਟੀ ਦੀ ਗੱਲ ਕੀਤੀ ਸੀ, ਉਹ ਤਾਂ ਬੰਦ ਕਰ ਸਕਦੇ ਸੀਗੇ। ਇਹਨਾਂ ਨੇ ਕੇਪੀ ਸਿੰਘ ਜੀ ਆਏ ਸਾਲ 5% ਸ਼ਰਾਬ ਦੀ ਕੰਜ਼ੰਪਸ਼ਨ ਘਟਾਉਣ ਦੀ ਗੱਲ ਕੀਤੀ ਸੀ, ਉਹ ਤਾਂ ਬੰਦ ਕਰ ਸਕਦੇ ਸੀਗੇ। ਖਜ਼ਾਨੇ ਨਾਲੋਂ ਨੀਅਤ ਵੀ ਸਰਕਾਰ ਦੀ ਨੀਤ ਸ਼ੱਕ, ਤੁਹਾਨੂੰ ਨੀਤ ਵੀ ਸਾਫ ਨਹੀਂ ਸੀ। 2 ਸਾਲ ਵਿੱਚ ਪਤਾ ਨਹੀਂ ਕੀ ਕਰਦੇ ਰਹੇ, ਮੈਨੂੰ ਲੱਗਦਾ ਬਸ ਪਤਾ ਹੀ ਨਹੀਂ। ਠੀਕ ਹੈ, ਛੋਟਾ ਬ੍ਰੇਕ ਲੈਂਦੇ ਹਾਂ। ਇਹਨਾਂ ਨੇ ਨੀਤ 'ਤੇ ਸ਼ੱਕ ਕੀਤਾ ਹੈਗਾ, ਇਸ ਨੀਤ 'ਤੇ ਸ਼ੱਕ ਦੇ ਵਿਚਾਲੇ ਪੰਜਾਬ ਦੀ ਨੀਤ ਤਾਂ ਨਹੀਂ ਕਿਤੇ ਕਮਜ਼ੋਰ ਹੋ ਜਾਊਗੀ। ਸਵਾਲ ਪੰਜਾਬ ਦਾ ਹੈਗਾ, ਇਹ ਸਿਆਸਤ ਚੱਲਦੀ ਰਹੂ ਕਿ ਪੰਜਾਬ ਨੂੰ ਇਸ ਵੇਲੇ ਕੀ ਚਾਹੀਦਾ ਹੈਗਾ, ਕੀ ਚਾਹੁੰਦਾ ਹੈ ਪੰਜਾਬ। ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ। ਚਲੋ ਸਵਾਲ ਇੱਕ ਵੀ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਹਾਲਾਂਕਿ ਸਵਾਲ ਬਹੁਤ ਸਾਰੇ ਆ। ਕੈਪਟਨ ਦੀ ਅਗਵਾਈ ਵਿੱਚ ਪੰਜਾਬ ਨੇ 2 ਸਾਲ 'ਚ ਕੀ ਖੱਟਿਆ? ਡਾਕਟਰ ਗਰਗ, ਤੁਸੀਂ ਕਹਿ ਰਹੇ ਸੀਗੇ ਵੀ ਆਪਾਂ ਇੱਦਾਂ ਨਹੀਂ ਇਹਨੂੰ ਰਲਗੜ ਕਰ ਸਕਦੇ ਚੀਜ਼ਾਂ ਨੂੰ। ਮੇਰਾ ਸਵਾਲ ਹੈਗਾ, ਬੜਾ ਸਧਾਰਨ ਸਵਾਲ ਹੈ ਗਰਗ ਸਾਹਿਬ, ਸਾਰਾ ਕੁਝ ਆ ਕੇ ਇਸ 'ਤੇ ਟਿਕ ਜਾਂਦਾ ਕਿ ਬੰਜਰ ਜ਼ਮੀਨ ਸਾਨੂੰ ਦਿੱਤੀ ਗਈ ਹੈ ਅਤੇ ਨਾਲ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਖਜ਼ਾਨਾ ਸਾਡੇ ਕੋਲ ਹੈ ਨਹੀਂ। ਖਜ਼ਾਨਾ ਹੈ ਨਹੀਂ, ਇਹ ਵਾਰ ਵਾਰ ਗੱਲ ਕਹੀ ਜਾ ਰਹੀ ਹੈਗੀ ਹੈ। ਮੇਰਾ ਸਵਾਲ ਹੈ, ਖਜ਼ਾਨਾ ਭਰ ਸਕਦੀ ਸੀ ਸਰਕਾਰ ਇਹਦੇ ਵਿੱਚ ਕੁਝ ਕਰ ਸਕਦੀ ਸੀ, ਮਾਫੀਆ ਰਾਜ ਖਤਮ ਕਰਕੇ ਖਜ਼ਾਨੇ ਨੂੰ ਥੋੜ੍ਹਾ ਜਿਹਾ ਹਰਾ ਭਰਾ ਕੀਤਾ ਜਾ ਸਕਦਾ ਸੀ, ਕਿਵੇਂ ਕੀਤਾ ਜਾ ਸਕਦਾ? ਬਿਲਕੁਲ, ਜਿਹੜਾ ਕੋਈ ਸਰਕਾਰ ਕਰ ਸਕਦੀ ਸੀ ਉਹ ਤਾਂ ਨਹੀਂ ਕਰਿਆ, ਜਿਹਦੇ 'ਚ ਨਾ ਤਾਂ ਖਜ਼ਾਨੇ ਦੀ ਬਹੁਤੀ ਝਗੜਾ ਪੈਣਾ ਸੀ ਉਹ ਨਹੀਂ ਕਰਿਆ, ਪਰ ਜਿਹੜਾ ਕਰਿਆ ਉਹ ਵੀ ਕੁਛ ਕਰਿਆ। ਜਿਵੇਂ ਬਰਾਗੀ ਜੀ ਨੇ ਕਿਹਾ, 16 ਲੱਖ ਪ੍ਰੂਫ ਲੀਟਰ ਤੋਂ ਜਿਹੜਾ ਸ਼ਰਾਬ ਦਾ ਕੋਟਾ ਘਟਾ ਘਟਾ ਕੇ ਇਹ ਹੁਣ 11.5-12 ਲੱਖ ਲੀਟਰ ਹੈ, ਉਹ ਵੀ ਐਤਕੀ ਵਧਾਇਆ 1.5 ਲੱਖ, ਇਹ 10 'ਤੇ ਆ ਗਿਆ ਸੀ। ਠੇਕਿਆਂ ਦੀ ਗਿਣਤੀ ਘਟਾਈ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਐਟ ਦੀ ਸੇਮ ਟਾਈਮ ਜਿਹੜੀਆਂ ਗੱਲਾਂ ਕਰਨੀਆਂ ਸੀ, ਰੁਜ਼ਗਾਰ ਦੇਣਾ ਸੀ, ਰੁਜ਼ਗਾਰ ਤੱਕ ਜਿੰਨਾ ਚਿਰ ਨਹੀਂ ਆ ਰਿਹਾ, ਨਾ ਇਹ ਦੇ ਸਕਦੇ ਨੇ। ਆਪ ਵਾਲਿਆਂ ਨੇ ਕਿਹਾ ਸੀ ਅਸੀਂ 25 ਲੱਖ ਨੂੰ ਰੁਜ਼ਗਾਰ ਦੇਵਾਂਗੇ, ਅਕਾਲੀ ਦਲ BJP ਨੇ ਕਿਹਾ ਸੀ ਅਸੀਂ 20 ਲੱਖ ਨੂੰ ਰੁਜ਼ਗਾਰ ਦੇਵਾਂਗੇ, ਆਪਦੇ ਮੈਨੀਫੈਸਟੋ 'ਚ ਕਿਹਾ, ਸਾਰਿਆਂ ਨੇ ਐਲਾਨ ਕਰਿਆ ਸੀ। ਇਹਨਾਂ ਨੇ ਵੀ ਅੱਜ ਤੱਕ ਕੋਈ ਉੱਥੇ ਬਲਿਊ ਪ੍ਰਿੰਟ ਨਹੀਂ ਪੇਸ਼ ਕਰਿਆ, ਵਿਧਾਨ ਸਭਾ 'ਚ ਇੰਨੇ ਇਜਲਾਸ ਹੋ ਚੁੱਕੇ ਨੇ ਕਿ ਭਾਈ ਤੁਸੀਂ ਤਾਂ ਦੇਣਾ ਸੀ ਘਰ ਘਰ 56 ਲੱਖ ਨੂੰ, ਚਲੋ ਉਹ ਤਾਂ ਨਹੀਂ ਦਿੱਤਾ, 20 ਲੱਖ ਨੂੰ ਤਾਂ ਐਂ ਦੇ ਸਕਦੇ ਸੀ ਜਾਂ 25 ਲੱਖ ਨੂੰ ਐਂ ਦੇ ਸਕਦੇ ਸੀ। ਸੋ ਰੁਜ਼ਗਾਰ ਕਿਵੇਂ ਪੈਦਾ ਕਰਨਾ, ਇਹ ਕਿਸੇ ਪਾਰਟੀ ਨੇ ਉਸ ਤਰੀਕੇ ਨਾਲ ਉੱਥੇ ਬਲਿਊ ਪ੍ਰਿੰਟ ਬਣਾ ਕੇ ਨਹੀਂ ਦਿੱਤਾ। ਇਹ ਕਿਹਾ ਵੀ ਕਰ ਸਕਦੇ ਹੋ, ਹੁਣ ਉਹ ਆਇਆ ਵੀ ਤੁਸੀਂ ਨਹੀਂ ਕਰਿਆ, ਤੁਸੀਂ ਦਿੱਤਾ ਨਹੀਂ, ਤੁਸੀਂ ਸਰਕਾਰੀ ਨੌਕਰੀ ਦਿੱਤੀ। ਦੂਜਾ ਇਹ ਹੋਇਆ ਵੀ ਅੱਜ ਤੱਕ ਇਹ ਮੈਂ ਕਹਿਣ ਨੂੰ ਤਿਆਰ ਹਾਂ, ਮੈਨੂੰ ਕੋਈ ਇਹਦੇ 'ਚ ਸ਼ੱਕ ਨਹੀਂ ਹੈ ਕਿ ਕਿਸਾਨਾਂ ਦੇ ਕਰਜ਼ੇ ਦੇ ਉੱਤੇ
ਇੱਡਾ ਵੱਡਾ ਵਾਅਦਾ ਪਾਇਆ ਜਾਂਦਾ ਸੀ ਕਿ ਵੀ ਇਹ ਜੇ ਮਾਫ਼ ਕਰਤਾ ਤਾਂ ਦੇਸ਼ ਦਾ ਪੱਠਾ ਬਹਿ ਜੂਗਾ। ਇੱਕ ਗੱਲ ਉਹ ਥੋੜ੍ਹਾ ਕਰਿਆ, ਬਹੁਤਾ ਕਰਿਆ, ਗਿਣਤੀ ਵਹਿਦਾ ਪੂਰਾ ਕਰਿਆ, ਇਹ 'ਚ ਮੈਂ ਜਾਂਦਾ। ਇੱਕ ਸਟੈਪ ਇਹ ਜ਼ਰੂਰ ਹੋਇਆ ਕਿ ਕਰਜ਼ੇ ਮਾਫ਼ੀ ਦੀ ਗੱਲ ਸ਼ੁਰੂ ਹੋ ਕੇ ਉਹ ਕਿੰਨੀ ਬਿਊਰੋਕਰੈਟਿਕ ਗਲਤੀਆਂ ਨੇ, ਕਿੰਨੇ ਕਿਸੇ ਨੂੰ 50 ਰੁਪਏ ਦਾ ਚੱਕ ਦੇ ਕੀ ਕਹਿਤਾ ਵੀ ਕਰਜ਼ਾ ਮਾਫ਼ ਹੋ ਗਿਆ, ਕਿਸੇ ਦਾ ਤਕੜੇ ਬੰਦੇ ਦਾ ਵੀ ਮਾਫ਼। ਤੁਸੀਂ ਇਸ ਨੂੰ ਵੈਲਕਮ ਸਟੈਪ ਮੰਨਦੇ ਹੋ? ਵੈਲਕਮ ਸਟੈਪ ਨਹੀਂ, ਮੈਂ ਇਹ ਸਟੈਪ ਚੰਗਾ ਹੈ, ਇਹ ਸਟੈਪ ਚੰਗਾ। ਆਫਟਰ ਤੁਸੀਂ ਇੱਕ ਬਿਮਾਰੀ ਹੈ, ਮੈਂ ਸਰਜਣ ਹਾਂ, ਜੇ ਬਿਮਾਰੀ ਜਿੰਨੀ ਤੇਜ਼ੀ ਨਾਲ ਵੱਧ ਰਹੀ ਹੈ, ਜੇ ਮੈਂ ਉਹਨੂੰ ਉੱਥੇ ਰੋਕ ਦਿੰਦਾ ਠੀਕ ਨਹੀਂ ਕਰਦਾ, ਇਲਾਜ ਨਹੀਂ ਹੋਇਆ, ਤਾਂ ਵੀ ਮੇਰੀ ਸਫਲਤਾ ਹੁੰਦੀ ਹੈ ਥੋੜ੍ਹੀ ਬਹੁਤੀ, ਅਤੇ ਜੇ ਉਹਨੂੰ ਵੀ ਕੋਈ ਕਹੇ ਵੀ ਨਹੀਂ ਹੈ ਤਾਂ ਮੈਨੂੰ ਲੱਗਦਾ ਗਲਤ ਹੁੰਦੀ ਹੈ। ਕਿ ਤੁਸੀਂ ਕਹਿ ਰਹੇ ਹੋ ਕਿ ਕਰਜ਼ ਮੁਕਤੀ ਵੱਲ ਜਾਣਾ ਚਾਹੀਦਾ, ਸਾਨੂੰ ਜਾਣਾ ਚਾਹੀਦਾ, ਜਾਣਾ ਪਏਗਾ, ਹੋਰ ਕੋਈ ਤਰੀਕਾ ਨਹੀਂ। ਹੁਣ ਇਹਨਾਂ ਨੇ ਕਿਹਾ ਵੀ ਅਸੀਂ ਮਜ਼ਦੂਰਾਂ ਦਾ ਵੀ ਕਰਾਂਗੇ, ਮੈਨੂੰ ਨਹੀਂ ਪਤਾ ਕਦੋਂ ਫੈਸਲਾ ਹੁੰਦਾ, ਪਰ ਇਹ ਅਖਬਾਰਾਂ 'ਚ ਆ ਚੁੱਕਿਆ ਕਿ ਕਿਉਂਕਿ ਰੌਲਾ ਪਿਆ। ਨਹੀਂ, ਸਦਨ ਵਿੱਚ ਗੱਲ ਕਹੀ ਹੈ ਕੈਪਟਨ, ਹਾਂ ਸਦਨ 'ਚ ਕਹੀ। ਹੁਣ ਮੈਂ ਦੂਜੀ ਗੱਲ 'ਤੇ ਜਾਂਦਾ, ਦੂਜੀ ਗੱਲ 'ਤੇ ਮੈਂ ਜਾਂਦਾ ਵੀ ਕਿਸਾਨਾਂ ਦੀ ਹਾਲਤ ਮਾੜੀ ਕਿਉਂ ਹੈ। ਇਹਦੇ 'ਚ ਇੱਥੇ ਬਹਿਸ ਕਰਨੀ ਬੜੀ ਸੌਖੀ ਹੈ। ਸਾਰੀਆਂ ਪਾਰਟੀਆਂ ਦੀ ਇੱਕ ਕਮੇਟੀ ਬਣੀ ਹੋਈ ਸੀ ਵੀ ਇਹਨਾਂ ਦਾ ਕੀ ਕਰਿਆ ਜਾਵੇ ਕਿਸਾਨਾਂ ਮਜ਼ਦੂਰਾਂ ਦਾ। ਉਹ ਕਮੇਟੀ ਦੀ ਰਿਪੋਰਟ ਪੜ੍ਹ ਲਓ, ਉਹ ਤੋਂ ਸਾਰੀਆਂ ਪਾਰਟੀਆਂ ਦਾ ਹੀਜ ਪਿਆ ਸਾਹਮਣੇ ਆ ਜਾਂਦਾ ਵੀ ਇਹ ਸਮਝਦੇ ਕਿਵੇਂ ਨੇ। ਸੋ ਇਸ ਕਰਕੇ ਇੱਕ ਦੂਜੇ 'ਤੇ ਦੋਸ਼ ਆਰੋਪਣ ਕਰਨਾ ਬੜਾ ਸੌਖਾ ਹੈ। ਉਹਦੇ 'ਚ ਕਿਹਾ ਮਜੋਰਟੀ ਜਿਹੜੀ ਰਿਪੋਰਟ ਹੈ, ਵੱਡੀ ਗੱਲ ਆਪਸ ਵਿੱਚ ਦਸਖਤ ਕਰਨ ਤੋਂ ਵੀ ਇੱਕ ਮੈਂਬਰ ਨੇ ਨਾ ਕਰਿਆ, ਉਹ ਕਿਸੇ ਹੋਰ ਗੱਲ 'ਤੇ ਕਰਿਆ ਕਿ ਜੀ ਕਿਸਾਨ ਤਾਂ ਵਿਆਹਾਂ 'ਤੇ ਪੈਸਾ ਬਹੁਤ ਖਰਚ ਕਰਦੇ ਨੇ, ਕੋਠੀਆਂ ਪਾ ਲੈਂਦੇ ਨੇ, ਫਲਾਣਾ ਕਰ ਲੈਂਦੇ ਨੇ। ਫਿਰ ਉਹਦੇ 'ਚ ਰਾਏ ਦਿੱਤੀ ਹੈ ਵੀ ਤੁਸੀਂ ਮੱਖੀਆਂ ਦੇ ਖੋਖੇ ਰੱਖ ਲਓ, ਉਹਦੇ 'ਚ ਸਾਹ ਲੈਣ ਨਾਲ 500 ਸਾਰੀ ਸਿਆਸਤ ਸ਼ਾਮਲ ਹੈ, ਰਿਪੋਰਟ ਤੁਸੀਂ ਗੱਲ ਕਰਦੇ ਹੋ, ਸਾਰੀ ਸਿਆਸਤ ਸ਼ਾਮਲ ਹੈ, ਉਹ 'ਚ ਕਿਸਾਨਾਂ ਦੀ ਸਮੱਸਿਆ ਸ਼ਾਮਲ ਨਹੀਂ। ਸੋ ਇਸ ਕਰਕੇ ਕਿਸਾਨਾਂ ਦੀ ਮਜ਼ਦੂਰਾਂ ਦੀ ਸਮੱਸਿਆ ਕਿਵੇਂ ਹੱਲ ਕਰਨੀ ਸੀ ਉਹਦਾ ਸਾਰੀਆਂ ਪਾਰਟੀਆਂ ਦਾ ਉੱਥੋਂ ਸਾਹਮਣੇ ਹੈ। ਦੂਜਾ ਇੱਕ ਪੋਜ਼ਿਟਿਵ ਗੱਲ ਹੋਈ ਹੈ, ਪਿਛਲੀ ਸਰਕਾਰ ਨੇ ਕਰ ਦਿੱਤਾ ਸੀ, ਜਿਵੇਂ ਹੈਲਥ ਮਹਿਕਮੇ ਦੀ ਮੈਂ ਗੱਲ ਕਰਾਂ ਕਿਉਂਕਿ ਸਭ ਨੂੰ ਇੱਕੋ ਰਸਤੇ ਵੱਟਤਾ, ਕਿੱਥੇ 78 ਲੱਖ ਦੀ ਫੀਸ ਲੈਣ ਵਾਲਾ ਦੇਣ ਵਾਲਾ ਪੜ੍ਹਨ ਵਾਲਾ ਉਹਨੂੰ ਵੀ ਕਹਿੰਦੇ ਅਸੀਂ 13,000 ਅਤੇ 15,000 'ਤੇ ਰੱਖਣਾ, ਅਤੇ ਜਿਹੜਾ 2 ਲੱਖ ਦੀ ਫੀਸ ਹੁੰਦਾ ਉਹੀ ਪ੍ਰਾਈਵੇਟ ਕਾਲਜ 'ਚ ਉਹਨੂੰ ਵੀ ਕਹਿੰਦੇ 15,000 ਦੇਣਾ। ਸੋ ਉਹਦੇ ਨਾਲ ਇਹਨਾਂ ਨੂੰ ਡਾਕਟਰ ਮਿਲਣੋਂ ਹਟ ਗਏ ਸੀ। ਇਹਨਾਂ ਨੇ ਆ ਕੇ ਵਿੱਚ ਪਿੱਛੇ ਕਰਕੇ ਥੋੜ੍ਹਾ ਜਿਹਾ 6 ਮਹੀਨਿਆਂ 'ਚ ਇਹ ਫੈਸਲਾ ਕਰਤਾ ਵੀ ਠੀਕ ਹੈ ਅਸੀਂ ਤਨਖਾਹ ਤਾਂ ਪੂਰੀ, ਕਿਉਂਕਿ ਡਾਕਟਰ ਮਿਲੀ ਨਹੀਂ, ਕੌਣ 15,000 'ਚ ਇਹਨਾਂ ਯੂਜਰ 70,000 ਰੁਪਇਆ। ਸੋ ਇਹਨਾਂ ਨੇ ਉਹ ਵੀ ਕਰਿਆ, ਕੁਛ ਡਾਕਟਰ ਭਰਤੀ ਵੀ ਕਰਿਆ, 300 ਦਾ ਹੁਣ ਵੀ ਇਸ਼ਤਿਹਾਰ ਆਇਆ, ਇੱਕ ਸਪੈਸ਼ਲਿਸਟ ਵੀ ਭਰਤੀ ਕਰਨੀ, ਉਹ ਪਹਿਲੀ ਸਰਕਾਰ ਵੀ ਕਰਦੀ ਰਹੀ ਹੈ। ਪਹਿਲੀ ਸਰਕਾਰ ਨੇ ਵੀ ਲਗਾਤਾਰ ਵਾਕ ਇਨ ਇੰਟਰਵਿਊ ਦੂਜੀਆਂ ਸਟੇਟ ਉਹਨਾਂ 'ਚ ਜਾ ਕੇ ਕੋਸ਼ਿਸ਼ ਕਰੀ, ਉਹ ਮਿਲਦੇ ਨਹੀਂ, ਗੱਲ ਵੱਖਰੀ ਹੈ, ਪਰ ਕੋਸ਼ਿਸ਼ਾਂ ਉਹ ਹੋਈਆਂ ਨੇ। ਪਰ ਜਿਹੜੀ ਕੋਸ਼ਿਸ਼ ਹੋਣੀ ਸੀ ਇੱਕ ਕਿ ਪ੍ਰਾਈਵੇਟਾਂ ਦੀ ਫੀਸ ਬਹੁਤ ਜ਼ਿਆਦਾ ਸੀ, ਇਹ 'ਤੇ ਕੋਈ ਅੱਜ ਤੱਕ ਸਟੈਪ ਨਹੀਂ ਲਿਆ। ਜਾਂਦੇ ਜਾਂਦੇ ਉਹ ਕਰ ਗਏ ਸੀ ਵੀ ਜੀ ਯੂਨੀਵਰਸਿਟੀਆਂ ਬਣਾ ਦੀਆਂ, ਇੱਕ ਇਹ ਗੁਰੂ ਰਾਮਦਾਸ ਵਾਲੀ, ਇੱਕੋ ਆਦੇਸ਼ ਵਾਲੀ, 78-70 ਲੱਖ ਰੁਪਇਆ ਫੀਸ, ਕਹਿੰਦੇ ਸਾਡੇ ਤਾਂ ਰਾਜ ਹੀ ਨਹੀਂ ਲਾਗੂ ਹੁੰਦਾ। ਸੋ ਇਹਨਾਂ ਨੇ ਨਹੀਂ ਕਰਿਆ, ਪ੍ਰਾਈਵੇਟ ਸਕੂਲਾਂ ਦੀ ਫੀਸ ਦੇ ਉੱਤੇ ਇਹਨਾਂ ਨੇ ਰਾਜ ਹੀ ਨਹੀਂ ਲਾਗੂ ਕਰਿਆ। ਉਹ ਬਣਿਆ ਜਾਂਦੇ ਜਾਂਦੇ ਐਕਟ ਬਣਾ ਗਏ, ਮੈਂ ਕਹਿੰਦਾ ਉਹ ਐਕਟ ਚੰਗਾ ਸੀ ਮਾੜਾ ਸੀ, ਉਸ 'ਚ ਨਾ ਵੀ ਜਾਈਏ, ਜੇ ਇਹਨਾਂ ਨੂੰ ਮਾੜਾ ਲੱਗਦਾ ਸੀ ਉਹ ਸੋਧ ਕਰ ਦਿੰਦੇ, ਉਹ ਐਕਟ ਉੱਥੇ ਉੱਦਾਂ ਹੀ ਪਿਆ ਨਾ ਲਾਗੂ ਕਰਨਾ। ਮੈਂ ਇੱਕ ਮਿੰਟ ਬਸ ਖਤਮ ਕਰਦਾ। ਸੋ ਮਨਰੇਗਾ ਕਾਰਡ 28 ਲੱਖ ਬੰਦੇ ਦੇ ਬਣ ਸਕਦੇ ਸੀ, ਉਹਨਾਂ ਨੂੰ ਪੈਸਾ ਸੈਂਟਰ 'ਚੋਂ ਆਉਣਾ ਸੀ, ਉਹ ਨਹੀਂ ਬਣੇ। ਗ੍ਰਾਮ ਸਭਾਵਾਂ ਬਣਾਉਣੀਆਂ ਨੇ, ਇਹ ਰੋਕ ਰਹੇ ਨੇ, ਆਹ ਮੇਰੇ ਕੋਲ ਉਸ ਪੈ ਨੇ ਡੇਰਾ ਬਾਬਾ ਨਾਨਕ ਦੇ, ਜਿੱਥੇ ਕਿ ਇਹਨਾਂ ਦਾ ਸੈਕਟਰੀ ਕਹਿੰਦਾ ਇਹ ਕਾਹਦੀ ਗ੍ਰਾਮ ਸਭਾ ਹੈ, ਵੀਡੀਓ ਕਹਿੰਦਾ ਇਹ ਕਾਹਦੀ ਗ੍ਰਾਮ ਸਭਾ ਹੈ। ਮੈਂ ਤਾਂ ਹੈਰਾਨ ਹਾਂ ਵੀ ਤੁਸੀਂ ਕੌਨਸਟੀਟਿਊਸ਼ਨਲ ਪ੍ਰੋਵੀਜ਼ਨ, ਤੁਸੀਂ ਸਟੈਚੂਰੀ ਪ੍ਰੋਵੀਜ਼ਨ ਨੂੰ ਲਾਗੂ ਨਹੀਂ ਕਰੇ, ਹੋਰ ਕੀ ਕਰੋਗੇ? ਠੀਕ ਹੈ ਸਭ ਤੋਂ ਸੋਧੀਆ, ਤੁਸੀਂ ਇੱਕ ਮਹਿਲਾ ਦੇ ਤੌਰ 'ਤੇ ਵਿਚਰਦੇ ਹੋ ਸਮਾਜ ਦੇ ਵਿੱਚ, ਸਵਾਲ ਇਹ ਹੈਗਾ ਕਾਨੂੰਨ ਵਿਵਸਥਾ 'ਤੇ ਸਵਾਲ ਉੱਠਦੇ ਪਏ ਹੈਗੇ ਆ। ਸਰਕਾਰ ਨੇ ਵਾਰ ਵਾਰ ਕਿਹਾ ਕਿ ਅਸੀਂ ਗੈਂਗਸਟਰ ਮੁਕਾਤੇ ਹੈਗੇ ਆ, ਅਸੀਂ ਜਿਹੜੇ ਪਹਿਲਾਂ ਕੇਸ ਸੀਗੇ ਉਹ ਸੌਰਟ ਆਊਟ ਕੀਤੇ ਹੈਗੇ ਆ। ਕਾਨੂੰਨ ਵਿਵਸਥਾ ਦਾ ਮੁੱਦਾ ਵਾਰ ਵਾਰ ਉੱਠਦਾ ਪਿਆ ਹੈਗਾ, ਪੰਜਾਬ ਦੀ ਧਰਤੀ ਇਹੋ ਜਿਹੀ ਧਰਤੀ ਨਹੀਂ ਹੈਗੀ ਜਿੱਥੇ ਰੇਪ ਕੇਸਿਸ ਅਸੀਂ ਸੁਣਦੇ ਹੋਈਏ, ਪੰਜਾਬ ਦੀ ਧਰਤੀ ਇਹੋ ਜਿਹੀ ਨਹੀਂ ਹੈਗੀ ਜਿੱਥੇ ਰੋਜ਼ਾਨਾ ਅਸੀਂ ਕਤਲਕਾਂਡ ਸੁਣਦੇ ਹੋਈਏ, ਇਹੋ ਜਿਹੇ ਕੇਸਿਸ ਵੱਧਦੇ ਪਏ ਆ, ਵਿਰੋਧੀ ਪਾਰਟੀਆਂ ਜਾ ਕੇ ਉੱਥੇ ਮੈਮੋਰੈਂਡਮ ਦਿੰਦੀਆਂ ਪਈਆਂ ਹੈਗੀਆਂ। ਬਤੌਰ ਮਹਿਲਾ ਤੁਸੀਂ ਕੀ ਸੋਚਦੇ ਹੋ, ਮਹਿਲਾ ਸੁਰੱਖਿਅਤ ਹੈ? ਜੀ ਦੇਖੀਏ, ਇਹ ਬਹੁਤ ਨਿੰਦਾ ਕਾ ਟੌਪਿਕ ਹੈ ਔਰ ਮੁਝੇ ਲਗਤਾ ਹੈ ਕਿ ਇਹ ਬਹੁਤ ਦੁਖਮਈ ਵੀ ਹੈ ਕਿ ਆਜ ਕੇ ਟਾਈਮ ਪੇ ਜਹਾਂ ਨਾਰੀ ਆਸਮਾਨ ਤੱਕ ਜਾ ਰਹੀ ਹੈ, ਆਸਮਾਨ ਕੁਛ ਛੂ ਰਹੀ ਹੈ, ਵਹਾਂ ਪੇ ਵੀ ਪੰਜਾਬ ਕੇ ਅੰਦਰ ਤੋ ਕਿਆ ਪੂਰੇ ਇੰਡੀਆ ਕੇ ਅੰਦਰ ਵੀ ਉਹ ਸੁਰੱਖਿਅਤ ਨਹੀਂ ਹੈ। ਤੋ ਇਹ ਇੱਕ ਐਸਾ ਮੁੱਦਾ ਜੋ ਸਿਰਫ ਪੰਜਾਬ ਤੱਕ ਲਿਮਿਟਿਡ ਨਹੀਂ ਹੈ, ਪੂਰੇ ਨੇਸ਼ਨ ਤੱਕ ਇਹ ਕੰਸਰਨ ਕਾ ਟੌਪਿਕ ਹੈ ਔਰ ਮੁਝੇ ਲਗਤਾ ਹੈ ਕਿ ਇਸਮੇ ਅਵੇਅਰਨੈਸ ਕੀ ਵੀ ਜ਼ਰੂਰਤ ਹੈ ਔਰ ਸ਼ਾਇਦ ਹਮਾਰੀ ਆਗੇ ਆਗੇ ਜਿਸ ਤਰ੍ਹਾਂ ਸੇ ਹਮ ਲੋਗ ਕਾਮ ਕਰੇਂਗੇ, ਤੋ 2 ਸਾਲ ਹੀ ਹੋਏ ਹੈ, ਬਹੁਤ ਸਾਰੇ ਮੁੱਦੇ ਥੇ ਜਿਨ ਪੇ ਹਮ ਕਾਮ ਕਰ ਰਹੇ ਥੇ, ਤੋ ਮੈਂ ਖੁਦ ਸਜੈਸ਼ਨ ਦੇਤੀ ਹੂੰ ਆਪਣੀ ਸਰਕਾਰ ਕੋ ਵੀ ਔਰ ਪੂਰੀ ਨੈਸ਼ਨਲ ਸੈਂਟਰ ਕੋ ਵੀ ਕਿ ਇਹ ਚੀਜ਼ੇ ਹੋਣੀ ਚਾਹੀਏ ਕਿ ਈਵਨ ਫਿਜ਼ੀਕਲ ਫਿਟਨੈਸ ਪੇ ਵੀ ਗਰਲਸ ਕੀ ਧਿਆਨ ਦੇਣਾ ਚਾਹੀਏ, ਜੋ ਕਾਲਜਸ ਕੀ ਔਰ ਸਕੂਲ ਕੀ ਟੀਚਿੰਗ ਹੈ ਉਸਮੇ ਵੀ ਇਸ ਤਰ੍ਹਾਂ ਕੀ ਫਿਜ਼ੀਕਲ ਐਜੂਕੇਸ਼ਨ ਹੋਣੀ ਚਾਹੀਏ ਜਿਸ ਸੇ ਇਹ ਚੀਜ਼ੇ ਕਮ ਹੋ ਸਕੇ ਸੋਸਾਇਟੀ। ਕੁੜੀਆਂ ਲਈ ਵਾਅਦੇ ਵੀ ਕੀਤੇ ਸੀ, ਪੂਰਾ ਕੀਤਾ ਉਹਨਾਂ ਚੋਂ ਕੋਈ? ਮੈਂ
ਜੀ ਬਿਲਕੁਲ ਕਹਿਆ ਸੀਗਾ ਜਿੱਥੇ ਜਿੱਥੇ ਹੁੰਦੀ ਪਈ ਹੈਗੀ ਸਾਡੀ ਸਰਕਾਰ ਕਰਦੀ ਪਈ ਹੈਗੀ ਤਦੀ ਮੇਰੇ ਵਰਗੀ ਕੁੜੀਆਂ ਅੱਗੇ ਪੋਲਿਟਿਕਸ ਵਿੱਚ ਵੀ ਵੱਧਦੀ ਪਈ ਹੈਗੀ ਤੇ ਕਾਂਗਰਸ ਵਿੱਚ ਸਭ ਤੋਂ ਜ਼ਿਆਦਾ ਮਹਿਲਾ ਦਾ ਜਿਹੜਾ ਸਨਮਾਨ ਹੈਗਾ ਜਿਹੜਾ ਉਹਨਾਂ ਨੂੰ ਅੱਗੇ ਲੈ ਕੇ ਆਈ ਹੈਗੀ ਕਾਂਗਰਸ ਸਰਕਾਰ ਲੈ ਕੇ ਆਈ ਹੈਗੀ ਹੈ। ਰਾਜਨੀਤੀ ਵਿੱਚ ਦੇਖ ਲਓ ਤੁਸੀਂ ਬੀਜੇਪੀ ਔਰ ਕਾਂਗਰਸ ਦਾ ਮੈਚ ਕਰਕੇ ਦੇਖ ਲੀਜੀਏ ਜਿਹੜਾ ਕਾਂਗਰਸ ਦਾ ਮਹਿਲਾਵਾਂ ਦਾ ਜਿੰਨਾ ਉਹਨਾਂ ਨੂੰ ਅੱਗੇ ਵਧਣ ਵਾਸਤੇ ਚਾਂਸ ਦਿੱਤਾ ਗਿਆ ਹੈਗਾ ਉਹ ਕਿਸੇ ਪਾਰਟੀ ਵਿੱਚ ਇੰਨਾ ਨਹੀਂ ਦਿੱਤਾ ਗਿਆ। ਮਹਿਲਾ ਸੁਰੱਖਿਅਤ ਹੈ ਕਿ ਨਹੀਂ ਹੈ ਨਾ? ਬਿਲਕੁਲ ਸੁਰੱਖਿਅਤ ਹੈ ਲੇਕਿਨ ਕੁਝ ਚੀਜ਼ਾਂ ਐਸੀ ਹੋ ਜਾਂਦੀ ਹੈ ਜਿਸ ਬਿਊਟੀ ਪਾਰਲਰ ਦੇ ਤਿਆਰ ਹੋ ਜਾਂਦੀ ਹੈ ਉਹਦਾ ਅਗਵਾਹ ਹੋ ਜਾਂਦਾ ਉਹਨੂੰ ਅਗਵਾਹ ਕੀਤਾ ਜਾਂਦਾ। ਆਮ ਆਦਮੀ ਪਾਰਟੀ ਦਾ ਇੱਕ ਲੀਡਰ ਅਗਵਾਹ ਹੁੰਦੀ ਕੁੜੀ ਨੂੰ ਬਚਾਉਂਦਾ ਉਹਦੇ ਗੋਲੀਆਂ ਵੱਜ ਜਾਂਦੀਆਂ ਹੈਗੀਆਂ। ਤੁਸੀਂ ਪੁਰਾਣੀ ਸਰਕਾਰ ਤੇ ਸਵਾਲ ਚੁੱਕਦੇ ਸੀ ਮੈਂ ਤੁਹਾਨੂੰ ਉਹ ਗਿਣਾ ਰਿਹਾ ਤੁਸੀਂ ਮੋਗਾ ਬੱਸ ਕਾਂਡ ਦਾ ਜ਼ਿਕਰ ਕਰਦੇ ਤੁਸੀਂ ਅੰਮ੍ਰਿਤਸਰ ਦਾ ਜ਼ਿਕਰ ਕਰਦੇ ਸੀ ਲੁਧਿਆਣੇ ਵਿੱਚ ਬਲਾਤਕਾਰ ਹੋ ਜਾਂਦਾ 5 ਸਾਲ ਦੀ ਬੱਚੀ ਨਾਲ ਸਾਡੇ ਕੋਲ ਕੱਲ ਪਰਸੋਂ ਖਬਰ ਆਈ ਹੈ ਕੀ ਹੋ ਰਿਹਾ ਪੰਜਾਬ ਦੇ ਵਿੱਚ। ਜੀ ਦੇਖੀਏ ਇਸ ਪੇ ਕੋਈ ਪੋਲਿਟਿਕਸ ਨਹੀਂ ਇੱਕ ਨੈਸ਼ਨਲ ਮੁੱਦਾ ਹੈ ਔਰ ਨਾਰੀ ਸੇ ਰਿਲੇਟਡ ਮੁੱਦਾ ਹੈ ਔਰ ਬੀਇੰਗ ਅ ਵੂਮੈਨ ਆਈ ਵਿਲ ਓਨਲੀ ਸੇ ਕਿ ਇਸ ਚੀਜ਼ੋਂ ਪੇ ਕਾਮ ਕਰਾ ਜਾਣਾ ਚਾਹੀਏ ਔਰ ਮੈਨੇ ਪਹਿਲੇ ਹੀ ਕਹਿ ਦਿੱਤਾ ਰਾਹੁਲ ਗਾਂਧੀ ਜੀ ਨੇ ਵੀ ਕਿਹਾ ਹੈ ਕਿ ਜੋ ਕ੍ਰਾਈਮ ਹੈ ਔਰ ਜੋ ਡਰੱਗਸ ਦਾ ਰੇਟ ਹੈ ਉਹ ਇਤਨਾ ਜ਼ਿਆਦਾ ਹਮ ਨਹੀਂ ਕਰ ਪਾਏ ਹਾਂ ਜਿੰਨਾ ਹੋਣਾ ਚਾਹੀਦਾ ਸੀਗਾ ਤੇ ਅਸੀਂ ਅੱਗੇ ਮਤਲਬ ਰਾਹੁਲ ਗਾਂਧੀ ਆਪਣੀ ਸਰਕਾਰ ਤੋਂ ਖੁਸ਼ ਨਹੀਂ ਹੈਗੇ ਉਹ ਖੁਸ਼ ਨਹੀਂ ਅਸੀਂ ਇਹ ਕਹਿੰਦੇ ਪਏ ਹਾਂ ਜਿਹੜੀ ਸਟੇਟ ਸੀ ਚਲੋ ਇਹ ਬਹੁਤ ਇਮਾਨਦਾਰ ਨਾਲ ਤੁਸੀਂ ਐਡਮਿਟ ਕੀਤਾ ਬਹੁਤ ਬਹੁਤ ਚੰਗਾ ਲੱਗਾ ਮੈਂ ਇੱਕ ਛੋਟਾ ਬ੍ਰੇਕ ਲੈਣਾ ਇੱਕ ਛੋਟਾ ਬ੍ਰੇਕ ਗੱਲ ਪੂਰੀ ਕਰਨ ਦਿਓ ਗੱਲ ਤੁਹਾਨੂੰ ਮੈਂ ਪੂਰਾ ਮੌਕਾ ਦੇ ਰਿਹਾ ਸਭ ਤੋਂ ਜੀ ਹਾਂ ਬੋਲੋ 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 ਬੀਬੀ ਹਰਸਿਮਰਤ ਬਾਦਲ ਕਹਿੰਦੀ ਸੀਗੀ ਵੀ ਰਾਹੁਲ ਗਾਂਧੀ ਜੀ ਨੇ ਪੰਜਾਬ ਦਾ ਨਾਮ ਖਰਾਬ ਕਰ ਦਿੱਤਾ ਇਹ ਕਹਿ ਕੇ ਕਿ ਪੰਜਾਬ ਡਰੱਗਸ ਇਫੈਕਟਡ ਸਟੇਟ ਹੈਗਾ ਤੇ ਇਸ ਦਾ ਯੁਵਾ ਜਿਹੜਾ ਹੈਗਾ ਉਹ ਨਸ਼ੇ ਵਿੱਚ ਪਿਆ ਹੋਇਆ ਹੈਗਾ ਤੇ ਸਾਡੇ ਪੰਜਾਬ ਦੀ ਇਹ ਬਹੁਤ ਮਤਲਬ ਉਲੰਘਣਾ ਹੈਗੀ ਹੈ ਇਸ ਦੇ ਸਤਿਕਾਰ ਦੀ ਉਲੰਘਣਾ ਹੈਗੀ ਹੈ ਪਰ ਅੱਜ ਉਹੀ ਹਰਸਿਮਰਤ ਬਾਦਲ ਕਹਿੰਦੀ ਹੈਗੀ ਹੈ ਵੀ ਕੁਛ ਵੀ ਨਹੀਂ ਹੋਇਆ ਬੜੀ ਮੱਛੀਆਂ ਆਜ਼ਾਦ ਘੁੰਮਦੀ ਪਈ ਹੈਗੀ ਹੈ ਛੋਟੀ ਮੱਛੀਆਂ ਨੂੰ ਪਕੜ ਲਿੱਤਾ ਗਿਆ ਹੈਗਾ ਤੇ ਇਹ ਚੀਜ਼ ਬਤਾਈਏ ਕਿ ਬਤਾਉਣੀ ਚਾਹੀਦੀ ਹੈ ਕਿ ਜਿਹੜਾ ਇਹਨਾਂ ਨੇ ਪਹਿਲਾਂ ਸਟੇਟਮੈਂਟ ਦਿੱਤੀ ਸੀਗੀ ਉਹ ਸਹੀ ਸੀਗੀ ਜਾਂ ਫਿਰ ਹੁਣ ਦੀ ਸਟੇਟਮੈਂਟ ਸਹੀ ਹੈਗੀ ਹੈ ਜੇ ਹੁਣ ਦੀ ਸਟੇਟਮੈਂਟ ਸਹੀ ਹੈਗੀ ਹੈ ਇਸ ਦਾ ਮਤਲਬ ਇਹ ਮੰਨਦੇ ਹੈਗੇ ਹੈ ਕਿ ਪੰਜਾਬ ਬਹੁਤ ਬੁਰੀ ਹਾਲਤ ਵਿੱਚ ਸੀਗਾ ਤੇ ਹੁਣ ਥੋੜੀ ਇੰਪਰੂਵਮੈਂਟ ਹੋਈ ਹੈਗੀ ਹੈ। ਚਲੋ ਹੁਣ ਇੰਪਰੂਵਮੈਂਟ ਦੇ ਵਿੱਚ ਤੁਸੀਂ ਵੀ ਈਡੀ ਤੇ ਪਾਤਾ ਹੁਣ ਸਾਰਾ ਕੁਝ ਤੁਸੀਂ ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਅਸੀਂ ਫੜਾਂਗੇ ਹੁਣ ਤੁਸੀਂ ਤੁਹਾਡੇ ਰਾਹੁਲ ਗਾਂਧੀ ਇਹ ਗੱਲ ਕਹਿ ਰਹੇ ਆ ਈਡੀ ਕਾਰਵਾਈ ਕਰੇ ਇੱਕ ਦੂਜੇ ਤੇ ਸਿੱਟੀ ਚੱਲੋ ਬਸ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ 2 ਸਾਲ ਬਾਅਦ ਪੰਜਾਬ ਕਿੰਨਾ ਹੋਇਆ ਬਾਅਦ ਬਹੁਤ ਸਾਰੇ ਸਵਾਲ ਹੈਗੇ ਜਹਨ ਦੇ ਵਿੱਚ ਇਹ ਸਵਾਲ ਇਸ ਚਰਚਾ ਵਿੱਚ ਮੁੱਕ ਨਹੀਂ ਸਕਦੇ ਕਿ ਪਰ ਸਵਾਲ ਜਿੰਨੇ ਅਸੀਂ ਪੁੱਛ ਸਕਦੇ ਹਾਂ ਪੁੱਛਾਂਗੇ ਜ਼ਰੂਰ ਕੀ ਚਾਹੁੰਦਾ ਹੈ ਪੰਜਾਬ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕੈਪਟਨ ਦੀ ਅਗਵਾਈ ਵਿੱਚ ਪੰਜਾਬ ਨੇ 2 ਸਾਲ 'ਚ ਕੀ ਖੱਟਿਆ ਆਕਾਸ਼ ਨੂਰ ਜੀ ਸਰ ਮੈਂ ਇੱਕ ਇਹਨਾਂ ਨੇ ਹੁਣੇ ਨਾ ਨਸ਼ਿਆਂ ਦੇ ਉੱਪਰ ਟੋਪਿਕ 'ਤੇ ਗੱਲ ਕਰਕੇ ਹਟੇ ਆ ਮੈਂ ਇਹਨਾਂ ਨੂੰ ਲੇਟੈਸਟ ਰਿਪੋਰਟ ਦੱਸ ਦਿੰਦਾ ਹਾਂ ਵੀ 19 ਫਰਵਰੀ 2019 ਮਤਲਬ ਆਹ ਹੀ ਫਰਵਰੀ ਦੀ ਰਿਪੋਰਟ ਹੀ ਹੈ ਉਹਦੇ ਵਿੱਚ ਆਇਆ ਵੀ 16 ਕਰੋੜ ਇੰਡੀਅਨ ਸੁਪਡ ਔਨ ਅਲਕੋਹਲ ਪੰਜਾਬ ਹਾਈ ਔਨ ਆਲ ਡਰੱਗਸ ਅਤੇ ਉੱਥੇ ਇੱਦਾਂ ਦੀ ਕੈਟਾਗਰੀ ਸੀਗੀਆਂ ਵੀ ਕੈਨਬਿਸ ਜਿਹੜੀ ਆ ਉਹਦੇ ਵਿੱਚ ਜਿਹੜੀ ਚਰਸ ਆਪਾਂ ਗਾਂਜਾ ਕਹਿ ਦਿੰਦੇ ਹਾਂ ਉਹਦੇ ਵਿੱਚ ਨੰਬਰ 1 'ਤੇ ਆ ਠੀਕ ਹੈ ਓਪੀਆਇਡਸ ਦੇ ਵਿੱਚ ਨੰਬਰ 2 'ਤੇ ਆ ਨੰਬਰ 1 'ਤੇ ਯੂਪੀ ਆ ਜਦਕਿ ਯੂਪੀ ਕਿੰਨਾ ਵੱਡਾ ਉਹਦੀ ਪੋਪੂਲੇਸ਼ਨ ਦੇਖ ਲਓ ਸੋ ਪੰਜਾਬ ਦਾ ਜੋ ਡਰੱਗ ਵਾਲੀ ਗੱਲ ਹੋ ਰਹੀ ਆ ਉਹ ਕਾਣ ਹੋ ਰਿਹਾ ਤੁਸੀਂ ਅਲਕੋਹਲ ਦੀ ਗੱਲ ਕੀਤੀ ਹੈ ਸ਼ਰਾਬ ਨੂੰ ਨਸ਼ਾ ਮੰਦੀ ਆ ਆਮ ਆਦਮੀ ਪਾਰਟੀ ਸਰ ਅਲਕੋਹਲ ਦੀ ਮੈਂ ਗੱਲ ਨਹੀਂ ਕੀਤੀ ਮੈਂ ਜੀ ਜਿਹੜੇ ਦੂਜੇ ਅਲਕੋਹਲ ਦਾ ਲੀਗਲਾਈਜ਼ਡ ਨਾ ਸਰ ਆਮ ਆਦਮੀ ਪਾਰਟੀ ਸ਼ਰਾਬ ਨੂੰ ਨਸ਼ਾ ਮੰਦੀ ਆ ਸਰ ਅਲਕੋਹਲ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਪ੍ਰਚਾਰ ਰਿਹਾ ਕਿ ਤੁਹਾਡੇ ਲੀਡਰ ਨੇ ਸ਼ਰਾਬ ਛੱਡੀ ਕੁਰਬਾਨੀ ਦਿੱਤੀ ਕੁਰਬਾਨੀ ਕਿੰਦੇ ਲਈ ਦਿੱਤੀ ਆ ਉਹ ਸਰ ਅਸੀਂ ਨਹੀਂ ਆਕਾਸ਼ ਮੇਰੀ ਸਰ ਮੇਰੀ ਗੱਲ ਸੁਣੋ ਮੈਂ ਡਰੱਗਸ ਦੀ ਗੱਲ ਕੀਤੀ ਮੈਂ ਬੜੇ ਸਿੰਪਲ ਸਵਾਲ ਕਰਦਾ ਹੁੰਦਾ ਇਹ ਦੋ ਤਰ੍ਹਾਂ ਦੀ ਸਿਆਸਤ ਨਹੀਂ ਚੱਲਦੀ ਦੋ ਤਰ੍ਹਾਂ ਦੀ ਸਿਆਸਤ ਨਹੀਂ ਚੱਲਦੀ ਹੁੰਦੀ ਜਦੋਂ ਸਾਡਾ ਇੱਕ ਸਟੈਂਡ ਕਲੀਅਰ ਹੋਵੇ ਅਸੀਂ ਕਿਸ ਚੀਜ਼ ਨੂੰ ਨਸ਼ਾ ਮੰਨਦੇ ਆ ਮੈਂ ਤੁਹਾਨੂੰ ਲੀਗਲਾਈਜ਼ ਤੁਸੀਂ ਕਹਿੰਦੀ ਲੀਗਲਾਈਜ਼ ਕਹਿੰਦੀ ਆ ਤਾਂ ਹੈਗਾ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਵਿਆਹਾਂ ਸ਼ਾਦੀਆਂ ਤੇ ਸ਼ਰਾਬ ਤਾਂ ਜਿਹੜੀ ਉਹ ਨਾਰਮਲ ਚੱਲਦੀ ਆ ਕੋਈ ਬੰਦਾ ਆਪਣੇ ਘਰ ਵੀ ਹਫਤੇ ਬਾਅਦ ਵੀਕਐਂਡ ਉੱਤੇ ਡਰਿੰਕ ਕਰਦਾ ਸੀ ਪੰਜਾਬ ਵਿੱਚ ਸ਼ਰਾਬੀ ਇੰਨੇ ਵੱਧੇ ਪਏ ਅਸੀਂ ਉਹਨਾਂ ਤੇ ਕਿਉਂ ਨਹੀਂ ਸੋਚਦੇ ਅਸੀਂ ਇਹ ਕਹਿ ਕੇ ਕਿਉਂ ਪਾਸਾ ਵੱਟ ਲੈਣੇ ਕਿ ਲੀਗਲਾਈਜ਼ ਆ ਜੇ ਇਹ ਗੱਲ ਕਰਨੀ ਹੈ ਨਾ ਜੀ ਇਹ ਜਿਨ੍ਹਾਂ ਨੇ ਮੈਨੀਫੈਸਟੋ ਦੇ ਵਿੱਚ ਕਿਹਾ ਸੀ ਹਰ ਸਾਲ 5% ਕੋਟਾ ਘਟਾਵਾਂਗੇ ਜਿਨ੍ਹਾਂ ਨੇ ਹੁਣ 10% ਵਧਾ ਦਿੱਤਾ ਹੈ ਉਹਨਾਂ ਨੂੰ ਪੁੱਛਿਆ ਜਾਵੇ ਜਿਨ੍ਹਾਂ ਦੀ ਸਰਕਾਰ ਹੈ ਜੇ ਸਾਡੀ ਸਰਕਾਰ ਹੁੰਦੀ ਫਿਰ ਅਸੀਂ ਨੱਥ ਪਾਉਣ ਦੀ ਗੱਲ ਕਰਦੇ ਅਸੀਂ ਮਾਫੀਏ ਨੂੰ ਗੱਲ ਕਰਦੇ ਵੈਸੇ ਮੈਂ ਨਹੀਂ ਕਹਿਣਾ ਚਾਹੁੰਦਾ ਸੀ ਪਰ ਤੁਸੀਂ ਮੈਨੂੰ ਮੌਕਾ ਦਿੱਤਾ ਮੈਂ ਕਹਿ ਦਵਾਂ ਦਿੱਲੀ ਵਿੱਚ ਤੁਹਾਡੀ ਹੀ ਸਰਕਾਰ ਹੈ ਉੱਥੇ ਸ਼ਰਾਬ ਸਰ ਉੱਥੇ ਮੈਂ ਉਹੀ ਕਹਿ ਰਿਹਾ ਨਾ ਲੇਡੀਜ਼ ਸ਼ਰਾਬ ਖੋਲੇ ਗਏ ਸਰ ਮੈਂ ਉਸ ਕਰੇ ਜਿਹੜੇ ਸ਼ਰਾਬ ਉਸ ਡਿਬੇਟ ਵਿੱਚ ਨਹੀਂ ਜਾਣਾ ਮੈਂ ਉਹੀ ਕਹਿ ਰਿਹਾ ਸ਼ਰਾਬ ਨੂੰ ਆਪਾਂ ਸਵਾਲ ਕੀ ਤੌਰ ਤੇ ਨਸ਼ੇ ਦੇ ਵਿੱਚ ਨਹੀਂ ਗਿਣਦੇ ਬਾਕੀ ਮੈਂ ਇੱਕ ਗੱਲ ਸਰ ਇੱਕ ਫਾਈਨਲ ਮੈਂ ਗੱਲ ਕਹਿਣੀ ਸੀ ਪਲੀਜ਼ ਪਲੀਜ਼ ਇਹ ਹਮੇਸ਼ਾ ਕਹਿੰਦੇ ਨੇ ਵੀ ਕੈਪਟਨ ਸਾਹਿਬ ਨੇ ਕਿਹਾ ਸੀ ਮੈਂ ਨਸ਼ੇ ਦਾ ਲੱਖ ਤੋੜੂੰਗਾ ਮੇਰੇ ਕੋਲ ਵੀਡੀਓ ਐਵੀਡੈਂਸ ਹੈ ਇੱਕ ਤਾਂ ਹੁੰਦਾ ਮੈਨੀਫੈਸਟੋ ਦੇ ਵਿੱਚ ਲਿਖਣਾ ਠੀਕ ਹੈ ਇੱਕ ਹੁੰਦਾ ਐਡ ਦੇ ਵਿੱਚ ਲਿਖਣਾ ਪੰਜਾਬ ਨਸ਼ਾ ਮੁਕਤ ਮੇਰੇ ਕੋਲ ਵੀਡੀਓ ਐਵੀਡੈਂਸ ਹੈ ਕੈਪਟਨ ਸਾਹਿਬ ਮੂੰਹੋਂ ਬੋਲਦੇ ਪਏ ਨੇ ਵੀ ਪੰਜਾਬ ਦੇ ਵਿੱਚ
ਸਬਜ਼ੀ ਕਹਿੰਦੇ ਕਿ ਮਹਿੰਗਾ ਹੋ ਗਿਆ ਤਾਂ ਮਹਿੰਗਾ ਕਿਉਂ ਹੋ ਗਿਆ ਇੱਕ ਮਿੰਟ ਪਲੀਜ਼ ਅਸੀਂ ਕਹਿ ਰਹੇ ਹਾਂ ਜੀ ਅਸੀਂ ਤਾਂ ਗੇਰੂ ਨੂੰ ਨਹੀਂ ਲਿਆਂਦਾ ਨਹੀਂ ਅਕਾਲੀਆਂ ਨੂੰ ਲਿਆਂਦਾ ਇਹਦਾ ਨਹੀਂ ਸਮਝ ਇਹਦਾ ਨਹੀਂ ਸਮਝ ਅਸੀਂ ਅਸੀਂ ਕਦੀ ਵੀ ਨਹੀਂ ਕਿਹਾ ਵੀ ਅਕਾਲੀਆਂ ਨੇ ਨਿਸ਼ਾ ਨਹੀਂ ਲਿਆਂਦਾ ਅਸੀਂ ਤਾਂ ਕਹਿੰਦੇ ਉਹਨਾਂ ਬਾਰੇ ਵੀ ਸਿਰਫ ਤੁਸੀਂ ਇਹਦਾ ਨਹੀਂ ਸਮਝ ਲੱਕ ਭੰਨ ਦਿੱਤਾ ਤੁਸੀਂ ਮਾਫੀ ਮੰਗੀ ਚੰਜੀਪੁਰਾ ਤੁਹਾਡੀ ਸਰਕਾਰ ਤੇ ਇਲਜ਼ਾਮ ਲੱਗਦੇ ਰਹੇ ਚੰਜੀਪੁਰਾ ਸਵਾਲ ਸੁਣ ਲਓ ਤੁਹਾਡੀ ਸਰਕਾਰ ਤੇ ਇਲਜ਼ਾਮ ਲੱਗਦੇ ਰਹੇ ਆ ਕਿ ਪੰਜਾਬ ਵਿੱਚ ਨਸ਼ੇ ਦੀ ਸਪਲਾਈ ਵਿੱਚ ਸਿਆਸਤਦਾਨ ਸ਼ਾਮਲ ਹੈ ਗਿਆ ਚੰਜੀਪੁਰਾ ਅੱਜ ਪੰਜਾਬ ਦੀ ਸਥਿਤੀ ਕੀ ਹੈਗੀ ਇਹਨਾਂ ਨੇ ਹਰਸਿੰਘ ਕੋ ਵਾਅਦਾ ਜ਼ਿਕਰ ਕੀਤਾ ਜੇ ਜਵਾਬ ਦੇਣਾ ਪਸੰਦ ਕਰਦੇ ਹੋ 100% ਦੇਊਂਗਾ ਮੈਂ ਪਹਿਲੀ ਗੱਲ ਤਾਂ ਮੇਰੀ ਇੱਕ ਬੇਨਤੀ ਹੈ ਵਾਰ ਵਾਰ ਮੈਡਮ ਜੀ ਉਹਨਾਂ ਦਾ ਨਾਂ ਲੈ ਕੇ ਕਹਿ ਰਹੇ ਆ ਉਹ ਤੁਹਾਡੇ ਸ਼੍ਰੀ ਰਾਹੁਲ ਗਾਂਧੀ ਜੀ ਜਦੋਂ 70% ਪੰਜਾਬੀਆਂ ਨੂੰ ਨਸ਼ੇੜੀ ਕਹਿ ਗਏ ਸੀ ਨਾ 70% ਦਾ ਮਤਲਬ ਹੈ 50% ਸਾਡੇ ਜੈਂਟਸ ਹੈ ਅਤੇ 50% ਸਾਡੀਆਂ ਲੇਡੀਜ਼ ਹੈ ਤਾਂ ਮਤਲਬ 20% ਲੇਡੀਜ਼ ਵੀ ਸਾਡੀਆਂ ਨਸ਼ੇ ਲੈਂਦੀਆਂ ਔਰ ਸਾਰਾ ਪੰਜਾਬ ਦੇ ਜੈਂਟਸ ਜਿਹੜੇ ਉਹ ਨਸ਼ੇ ਲੈਂਦੇ ਆ ਅਸੀਂ ਉਸ ਗੱਲ ਨੂੰ ਡਿਨਾਈ ਕਰਦੇ ਸੀ ਵੀ ਇਹ ਵਰਲਡ ਵਾਈਜ਼ ਪ੍ਰੋਬਲਮ ਹੈਗੀ ਹੈ ਔਰ ਪੰਜਾਬ ਵੀ ਉਹਦਾ ਹਿੱਸਾ ਹੈਗਾ ਪ੍ਰੋਬਲਮ ਹੈਗੀ ਹੈ ਪਰ ਜਿਸ ਕਦਰ ਬਦਨਾਮ ਕੀਤਾ ਜਾ ਰਿਹਾ ਉਹ ਹੈ ਨਹੀਂ ਔਰ ਦੂਜੀ ਗੱਲ ਮੈਂ ਇੱਕ ਬੇਨਤੀ ਕਰਦਾ ਸਾਡੀ ਗੱਲ ਛੱਡੋ ਇਹਨਾਂ ਦੇ ਰਾਹੁਲ ਗਾਂਧੀ ਜੀ ਕਹਿ ਕੇ ਗਏ ਵੀ ਨਸ਼ਿਆਂ ਦੇ ਮੁੱਦੇ ਤੇ ਜੇ ਸਪੀਡ ਨਾਲ ਕੰਮ ਹੋਣਾ ਚਾਹੀਦਾ ਸੀ ਨਹੀਂ ਹੋਇਆ ਸਾਡੇ ਤਾਂ ਕਹਿਣ ਦੀ ਗੱਲ ਹੀ ਨਹੀਂ ਇਹਨਾਂ ਦੇ ਆਪ ਦਾ ਲੀਡਰ ਕਹੀ ਜਾਂਦਾ ਤੁਹਾਡ੾ ਸਵਾਲ ਉਹ ਤਾਂ ਤੁਹਾਡੇ ਸਵਾਲ ਚੁੱਕ ਕੇ ਗਏ ਨਾ ਉਹ ਤੁਹਾਡੇ ਦੇ ਸਵਾਲ ਚੁੱਕ ਕੇ ਗਏ ਨਾ ED ਕਾਰਵਾਈ ਨਹੀਂ ਕਰਦੇ ਮੈਂ ਫਿਰ ਉਹੀ ਗੱਲ ਉਸ ਵੇਲੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ ਕਿਉਂ ਨਹੀਂ ਕਰਦੇ ED ਵੀ 3-5 ਸਾਲ ਪਹਿਲਾਂ ਇਹਨਾਂ ਕੋਲੇ ਸੀਗੀ ਰਾਹੁਲ ਗਾਂਧੀ ਦਾ ਸਵਾਲ ਦਾ ਜਵਾਬ ਦੇ ਸਕਦੇ ਹੋ ਚੰਨੀਪੁਰਾ ਸਵਾਲ ਬੜਾ ਸੌਖਾ ਹੈਗਾ ਤੁਹਾਡੇ ਲਈ ਤਾਂ ਬੜਾ ਸਵਾਲ ਸੌਖਾ ਹੈ ਤੁਸੀਂ ਤਾਂ ਐਡੇ ਤਕੜੇ ਬੁਲਾ ਰਹੇ ਹੈਗੇ ਹੋ ਬਰਾੜ ਸਾਹਿਬ ਕਾਂਗਰਸ ਤੇ ਅਕਾਲੀ ਦਲ ਰਲੇ ਹੋਏ ਆ ਇਸ ਸਵਾਲ ਦਾ ਕੋਈ ਜਵਾਬ ਹੈ ਮੈਂ ਤੁਹਾਨੂੰ ਹੱਥ ਬੰਨ ਕੇ ਬੇਨਤੀ ਕੀਤੀ ਹੈ ਸਾਨੂੰ 2-4 ਗਾਲਾਂ ਕੱਢਣੀਆਂ ਮੈਂ ਚੁੱਪ ਕਰਕੇ ਜਰ ਲਊਂਗਾ ਪਰ ਕਾਂਗਰਸ ਪਾਰਟੀ ਜੀ ਨੇ ਸਾਡੀ ਸਾਰੀ ਸਿੱਖ ਕੌਮ ਨੂੰ ਤਬਾਹ ਕੀਤਾ ਹੋਵੇ ਸਾਡੇ ਐਡੇ ਐਡੇ ਵੱਡੇ ਇੰਸਟੀਚਿਊਸ਼ਨ ਜਿਹੜੇ ਸ਼੍ਰੀ ਅਕਾਲ ਤਖ਼ਤ ਸਾਹਿਬ ਢਾਹ ਢੇਰੀ ਕੀਤੇ ਹੋਣ ਗਲਾਂ 'ਚ ਪਾ ਕੇ ਟਾਇਰ ਸਾਨੂੰ ਸਾੜਿਆ ਗਿਆ ਹੋਵੇ ਅਸੀਂ ਕਾਂਗਰਸ ਪਾਰਟੀ ਨਾਲ ਇਸ ਕਰਕੇ ਇੱਕ ਮਿੰਟ ਗੱਲ ਪੂਰੀ ਕਰਨਾ ਬੀਬਾ ਤੁਸੀਂ ਵਿੱਚ ਨਾ ਵਾਰੀ ਪਹਿਲਾਂ ਬਿਠਾ ਲਿਆ ਮੈਂ ਮੇਰੀਆਂ 3-4 ਗੱਲਾਂ ਰਹਿ ਗਈਆਂ ਤੁਸੀਂ ਕੱਟਤਾ ਸੀ ਪੇ ਕਮਿਸ਼ਨ ਕੇਂਦਰ ਦੀ ਸਰਕਾਰ ਨੇ 7ਵਾਂ ਲਾਗੂ ਕਰਤਾ ਇਹਨਾਂ ਦੀ ਸਰਕਾਰ ਨੇ 6ਵਾਂ ਵੀ ਲਾਗੂ ਨਹੀਂ ਕੀਤਾ SC ਸਕਾਲਰਸ਼ਿਪ ਦੀ ਤੁਸੀਂ ਗੱਲ ਕਰਤੀ ਹੈ BC ਵਰਗ ਦੀ ਅਸੀਂ ਮੁਫ਼ਤ ਬਿਜਲੀ ਦਿੰਦੇ ਸੀ ਕੈਪਟਨ ਸਾਹਿਬ ਨੇ ਬੰਦ ਕਰਤੀ ਹੈ ਬਹੁਤ ਵੱਡਾ ਕੰਮ ਕੀਤਾ SC ਵਰਗ ਦੇ 3000 ਤੋਂ ਉੱਪਰ ਦੀ ਜਿਹੜੀ ਸੀਗੀ ਮਾਫੀ ਉਹ ਬੰਦ ਕਰ ਦਿੱਤੀ ਹੈ ਤੀਰਥ ਯਾਤਰਾ ਬੰਦ ਕਰਤੀ ਵਰਲਡ ਕਬੱਡੀ ਕੱਪ ਬੰਦ ਕਰਤਾ ਇੱਥੋਂ ਤੱਕ KB ਜੀ ਕਿ ਸਰਕਾਰ ਦਾ ਅਤੇ ਲੋਕਾਂ ਦੇ ਟੈਕਸਾਂ ਦਾ ਪੈਸਾ ਲੱਗਿਆ ਸੀ BRTC ਪ੍ਰੋਜੈਕਟ ਅੰਮ੍ਰਿਤਸਰ ਸਾਹਿਬ ਦੇ ਵਿੱਚ 2 ਸਾਲ ਇਹਨਾਂ ਦੇ ਇੱਕ ਮੰਤਰੀ ਨੇ ਜਾਣ ਬੁੱਝ ਕੇ ਕਿ ਇਹਨਾਂ ਦੀ ਸਰਕਾਰ ਦਾ ਹੈਗਾ ਅਤੇ ਬੰਦ ਰੱਖਿਆ ਹੁਣ ਫਿਰ ਉਹਨੂੰ ਚਾਲੂ ਕਰਨਾ ਪਿਆ ਖੇਡਾਂ ਦੇ ਸਮਾਨ ਦੀ ਗੱਲ ਕਰ ਲਓ ਜਾਂ ਦਰਬਾਰ ਸਾਹਿਬ ਨੂੰ ਇੱਕ ਜਾਂਦੇ ਰਸਤੇ 'ਤੇ ਸਕਰੀਨਾਂ ਲਾਈਆਂ ਸੀ ਖੇਡਾਂ ਦੇ ਸਮਾਨ ਦੀ ਵੀ ਗੱਲ ਕਰ ਲਓ ਨਾ ਖਿਡਾਰੀਆਂ ਦਾ ਸਨਮਾਨ ਵੀ ਕੀਤਾ ਹੈ ਸਰਕਾਰ ਨੇ ਤਾਂ ਸੁਣ ਲਓ ਨਾ ਜੀ ਉਹ ਵੀ ਤਾਰੀਫ ਵੀ ਕਰ ਦਿਆ ਕਰੋ ਬਰਾੜ ਸਾਹਿਬ ਤਾਰੀਫ ਵੀ ਕਰ ਦਿਆ ਕਰੋ ਚਲੋ ਤੁਸੀਂ ਨਹੀਂ ਕੀਤਾ ਸੀਗਾ ਬਹੁਤ ਖਿਡਾਰੀਆਂ ਨੂੰ ਤੁਸੀਂ ਪਾਸੇ ਰੱਖਿਆ ਸੀ ਮਹਿਕਮਾ ਕਹਿੰਦੇ ਕੋਲ ਸੀਗਾ ਸਾਡੇ ਵੇਲੇ ਵੀ ਸਨਮਾਨ ਮਹਿਕਮਾ ਸੁਖਬੀਰ ਸਿੰਘ ਬਾਦਲ ਵੀ ਸਨਮਾਨ ਹੋਇਆ ਸੀ ਇਹਨਾਂ ਵੇਲੇ 9 ਕਰੋੜ ਰੁਪਇਆ ਖੇਡਾਂ ਦੇ ਡਿਪਾਰਟਮੈਂਟ 'ਚ ਲੱਗੇ ਸਾਡੇ ਵੇਲੇ 540 ਕਰੋੜ ਰੁਪਇਆ ਲੱਗਿਆ ਅੰਕੜੇ ਕੱਢ ਕੇ ਦੇਖ ਲਿਓ ਦੂਜੀ ਮੈਂ ਬੇਨਤੀ ਕਰਦੇ ਹਾਂ ਦਰਬਾਰ ਸਾਹਿਬ ਦਾ ਜਿਹੜਾ ਰਸਤਾ ਅਸੀਂ ਬਣਾਇਆ ਉਹ ਗਲਿਆਰਾ ਬਣਾਇਆ ਉੱਥੇ ਸਕਰੀਨਾਂ ਬਹੁਤ ਵੱਡੀਆਂ ਵੱਡੀਆਂ ਲੱਗੀਆਂ ਜਿਹੜੀਆਂ ਗੁਰਬਾਣੀ ਦਾ ਉਚਾਰਨ ਚੱਲਦਾ ਸੀ ਇਹਨਾਂ ਨੇ ਤਾਂ ਉਹ ਵੀ ਬੰਦ ਕਰਤੀਆਂ 181 ਨੰਬਰ ਇੱਕ ਪੁਲਿਸ ਲਾਈਨ ਦਾ ਸੀਗਾ ਜਿਵੇਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ 15 ਮਿੰਟਾਂ ਦੇ ਵਿੱਚ 20 ਮਿੰਟ ਦੇ ਵਿੱਚ ਪੁਲਿਸ ਪਹੁੰਚਣ ਦੀ ਇੱਕ ਪ੍ਰੋਵੀਜ਼ਨ ਕੀਤੀ ਸੀ ਇਹਨਾਂ ਨੇ ਆਉਂਦੇ ਉਹ ਵੀ ਬੰਦ ਕਰ ਦਿੱਤੀ ਇਸ ਕਰਕੇ ਇਸ ਸਰਕਾਰ ਨੇ ਬਹੁਤ ਕੰਮ ਕੀਤੇ ਆ ਕਿ ਸਾਰਾ ਕੁਝ ਬੰਦ ਕੀਤਾ 11 ਵਾਰ ਬਿਜਲੀ ਦੇ ਰੇਟ ਵਧਾਏ ਆ ਕੇਬਲ ਦਾ ਰੇਟ ਵਧਾਇਆ ਬੱਸਾਂ ਦਾ ਕਿਰਾਇਆ ਵਧਾਇਆ ਇਹ ਸਾਰਾ ਕੁਝ ਕੀਤਾ ਤੇ ਜਿਹੜੀ ਕਰਜ਼ਾ ਕੁੜ ਕੀ ਪੰਜਾਬ 'ਚ ਟਰਾਂਸਪੋਰਟ ਮਾਫੀਆ ਹੈ ਮੈਂ ਤੁਹਾਡੇ ਸਵਾਲ ਨਾਲ ਹੀ ਕਰ ਰਿਹਾ ਪੰਜਾਬ ਸਾਡੇ ਹਿਸਾਬ ਨਾਲ ਤਾਂ ਜੇ ਕੋਈ ਹੈਗਾ ਤਾਂ ਸਰਕਾਰ ਕਾਰਵਾਈ ਕਰ ਲੇ ਪੰਜਾਬ 'ਚ ਰੇਤ ਮਾਫੀਆ ਕਹਿ ਰਹੇ ਆ ਵੀ ਰਲੇ ਹੋਏ ਆ ਕਾਰਵਾਈ ਨਹੀਂ ਹੁੰਦੀ ਤੁਸੀਂ ਐਂ ਕਰੋ ਕਾਰਵਾਈ ਨਹੀਂ ਹੁੰਦੀ ਤਾਂ ਹੀ ਕਹਿ ਰਹੇ ਰਲੇ ਤਾਂ ਤੁਸੀਂ ਤੇ ਆਪ ਵਾਲੇ ਤਾਂ ਦੱਸਦੇ ਆ ਕਿ ਅੱਜ MLA ਤੁਹਾਡੇ ਕਿਉਂ ਨਹੀਂ ਨਿਕਲੇ ਇੱਕ ਲਾਸਟ ਗੱਲ ਹੈ ਫਟਾਫਟ ਬਹੁਤ ਟਾਈਮ ਲੱਗ ਰਿਹਾ ਬਰਾਤ ਸਾਹਿਬ ਇੱਕ ਤਾਂ ਬੀਬਾ ਨੂੰ ਸਮਝਾਓ ਹੱਥ ਬੰਨ ਕੇ ਬੇਨਤੀ ਹੈ ਵਿੱਚ ਨਾ ਬੋਲਿਆ ਮੇਰੀ ਬੇਨਤੀ ਮੈਂ ਚੁੱਪ ਕਰਕੇ ਸੁਣ ਲੈ ਤੁਸੀਂ ਖੁਦਕੁਸ਼ੀ ਵਾਲੇ ਪਰਿਵਾਰਾਂ ਨੂੰ ਨੌਕਰੀ ਦੇਵਾਂਗੇ 919 ਕਰਕੇ ਕਿਸੇ ਇੱਕ ਪਰਿਵਾਰ ਨੂੰ ਦਿੱਤੀ ਸਾਰਾ ਕਰਜ਼ਾ ਮਾਫ਼ ਕਰਨਾ ਸੀ ਕਿਸੇ ਇੱਕ ਪਰਿਵਾਰ ਦਾ ਕੀਤਾ ਇਸ ਕਰਕੇ ਡਿਬੇਟ ਦਾ ਤਰੀਕਾ ਨਹੀਂ ਮੈਂ ਇਹਦੇ ਵਿੱਚ ਬੋਲਦਾ ਨਹੀਂ ਫਿਰ ਮੈਂ ਬੋਲਣ ਨਹੀਂ ਦੇਣਾ ਆਪਾਂ ਟਾਈਮ ਵੇਸਟ ਕਰ ਰਹੇ ਹਾਂ ਆਪਾਂ ਟਾਈਮ ਵੇਸਟ ਕਰਦੇ ਪਏ ਹਾਂ ਠੀਕ ਹੈ ਤੋ ਗਰਾਊਂਡ ਹੀ ਮੈਨੂੰ ਮਿਲਦਾ ਬਰਾੜ ਸਾਹਿਬ ਇੱਕ ਮਿੰਟ ਤੁਹਾਡੇ ਇਸ਼ੂ ਆ ਗਏ ਬੁੱਢਾ ਤੇਮਰਾਗੀ ਇਹ ਇਲਜ਼ਾਮ ਤਰਾਸ਼ੀਆਂ ਚੱਲਦੀਆਂ ਰਹਿਣੀਆਂ ਕੋਈ ਹੱਲ ਦੇਖਦਾ ਤੁਹਾਨੂੰ ਕੋਈ ਬਦਲ ਦੇਖਦਾ ਪੰਜਾਬ ਦੇ ਵਿੱਚ ਦੇਖੋ ਬਦਲ ਤਾਂ ਆਲਵੇਜ਼ ਪੋਜ਼ਿਟਿਵ ਰਹਿਣਾ ਚਾਹੀਦਾ ਸਾਨੂੰ ਬਦਲ ਆਊਗਾ ਆ ਕੇ ਰਹੂਗਾ ਜਦੋਂ ਚੰਗੇ ਲੋਕ ਪੋਲੀਟਿਕਸ ਵਿੱਚ ਆਉਣਗੇ ਅਤੇ ਜਿਹੜੀਆਂ ਪੁਰਾਣੀਆਂ ਸ਼ਕਤੀਆਂ ਵਾ ਉਹਨਾਂ ਨੂੰ ਦੇਣਗੇ ਪਿੱਛੇ ਕਰਨਗੇ KP ਸਿੰਘ ਜੀ ਨਸ਼ੇ ਦਾ ਜਿੰਨਾ ਵੀ ਰੌਲਾ ਪੈਂਦਾ 70% 40% ਆ ਪਰ ਅੱਜ ਇੱਕ ਗੱਲ ਸੁਣ ਕੇ ਬੜਾ ਮਨ ਦੁਖਦਾ
ਜਦੋਂ ਤੁਸੀਂ ਅਸੀਂ ਆਪਣੇ ਦੇਸ਼ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ ਕੋਈ ਸੈਮੀਨਾਰ ਜਾਂ ਕੋਈ ਵਰਕਸ਼ਾਪ ਅਟੈਂਡ ਕਰਦੇ ਹਾਂ ਅਤੇ ਜਿੱਥੇ ਕੋਈ ਐਗਜ਼ਾਮਪਲ ਦੇਣੀ ਜਾਂਦੀ ਹੈ ਨਾ, ਉੱਥੇ ਪੰਜਾਬ ਡਰੱਗਸ ਦੀ ਐਗਜ਼ਾਮਪਲ ਦਿੱਤੀ ਜਾਂਦੀ ਹੈ ਉਹ ਇੰਟਲੈਕਚੁਅਲ ਪਰਸਨੈਲਿਟੀਜ਼ ਵੱਲੋਂ ਵੀ ਪੰਜਾਬ ਦੇ ਵਿੱਚ ਡਰੱਗ ਹੈ ਨਾ। ਅੱਜ ਪੰਜਾਬ ਦੀ ਡਰੱਗਸ ਦੀ ਜਿਹੜੀ ਐਗਜ਼ਾਮਪਲ ਆ ਵਰਲਡ ਵਾਈਡ ਹੋ ਚੁੱਕੀ ਆ, ਜਿਹੜੀ ਕਿ ਬੜੀ ਸ਼ਰਮ ਦੀ ਗੱਲ। ਹਾਂ, ਗੱਲ ਆਈ ਹੈ ਇੱਥੇ ਕ੍ਰਾਈਮ ਦੀ, ਗੱਲ ਆਈ ਆ ਬੱਚੀਆਂ ਨਾਲ ਰੇਪ ਦੀ, ਗੱਲ ਆਈ ਆ ਬਹੁਤ ਮਾੜੀ ਗੱਲ ਆ। ਪਰ ਮੈਂ ਇੱਥੇ ਕਹਿਣਾ ਚਾਹੁੰਦਾ, ਜਿੱਥੇ ਸਪੈਸ਼ਲ ਕੋਰਟਸ ਹੈਗੇ ਆ ਉਹਨਾਂ ਦਾ ਟ੍ਰਾਇਲ ਤਕਰੀਬਨ ਫਾਸਟਲੀ ਕੰਪਲੀਟ ਹੋਣਾ ਚਾਹੀਦਾ, ਅਤੇ ਨਾਲ ਨਾਲ ਸਰਕਾਰ ਨੂੰ ਇਹ ਵੀ ਆ ਸਪੈਸ਼ਲ ਗ੍ਰੇਡ ਜਿਹੜੇ ਪੋਲੀਟੀਕਲ ਪਰਸਨਸ ਹੈਗੇ ਆ ਉਹਨਾਂ ਦੇ ਵੀ ਛੇਤੀ ਜਿਹੜਾ ਟ੍ਰਾਇਲ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਉਹਦੇ ਲਈ। ਕੇ ਪੀ ਸਿੰਘ ਜੀ ਗੱਲਾਂ ਕਹੀ ਆ, ਦੋ ਸਾਲਾਂ ਦੀ ਕਾਰਜਕਾਰੀ ਆ, ਪਰ ਤੁਹਾਡਾ ਹੱਥ ਦੇਖ ਕੇ ਮੈਨੂੰ ਐਂ ਲੱਗਦਾ ਵੀ ਮੈਂ ਮੇਰੇ ਪੱਥਰੀ ਬਣੀ ਦੀ ਬਣੀ ਰਹਿ ਜਾਈ। ਮਰਜ਼ੀ ਤੁਹਾਡੀ ਆ, ਤੁਸੀਂ ਡਿਬੇਟ 'ਚ ਸੱਦਿਆ ਤਾਂ ਮੈਨੂੰ ਬੋਲਣ ਦਾ ਵੀ ਹੈ ਨਾ। ਖਰਾਬ ਕੀਤਾ ਤੁਸੀਂ ਉਹ ਜ਼ਰੂਰੀ ਪੰਜਾਬ ਗਵਰਨਮੈਂਟ ਨੇ ਆਪਦੀ ਜੀ ਡੀ ਪੀ ਦਾ 6% ਐਜੂਕੇਸ਼ਨ ਨੂੰ ਇਨਹਾਂਸ ਕਰਨ ਲਈ ਵਰਤਣ ਦੀ ਕਮਿਟਮੈਂਟ ਕੀਤੀ ਸੀ, ਪਰ ਅੱਜ ਕਿਤੇ ਵੀ ਇਨਹਾਂਸਮੈਂਟ ਕਿਤੇ ਦੱਸਦੀ ਨਹੀਂ। ਇਹਨਾਂ ਨੇ ਗੱਲ ਕੀਤੀ ਸੀ, ਬਹੁਤ ਅਹਿਮ ਇਸ਼ੂ, ਇਹਨਾਂ ਨੇ ਗੱਲ ਕੀਤੀ ਸੀ ਸੀਐਮ ਲੈਵਲ ਤੋਂ ਥੱਲੇ ਵਾਲਾ ਬੰਦਾ ਕਿਤੇ ਉਦਘਾਟਨ ਨਹੀਂ ਕਰੂਗਾ, ਅੱਜ ਸ਼ਰੇਆਮ ਦਿਸ ਰਿਹਾ। ਇਹ ਗੱਲਾਂ ਮੈਂ ਉਹ ਦੱਸ ਰਿਹਾ, ਇਹਨਾਂ ਨੇ ਐਗਰੀਕਲਚਰ ਕਰਜ਼ੇ ਨੂੰ ਸੈਟਲ ਕਰਨ ਦੀ 2000 Act 2016 ਦੀ ਗੱਲ ਕੀਤੀ ਸੀ, ਉਹ ਅਜੇ ਤੱਕ ਨਹੀਂ। ਐਗਰੀਕਲ ਇੰਸ਼ੋਰੈਂਸ ਦੀ ਗੱਲ ਕੀਤੀ ਸੀਗੀ, ਫ੍ਰੀ ਗੱਲ ਕੀਤੀ ਸੀ ਹਾਊਸ ਲੀਗਲ ਏਡ ਪ੍ਰੋਵਾਈਡ ਕਰਨ ਦੀ SC BC ਸਾਰਿਆਂ ਨੂੰ, ਅੱਜ ਕਿਤੇ ਉਹ ਨਹੀਂ ਦਿਸ ਰਹੀ। ਗੱਲ ਕੀ ਇਹਨਾਂ ਨੇ NRI ਮੈਰਿਜ ਨੂੰ ਰੈਗੂਲੇਸ਼ਨ ਕਰਨ ਦੀ, ਚਾਈਲਡ ਰਾਈਟ ਨੂੰ ਪ੍ਰੋਪਰ ਕਰਨ ਦੀ ਗੱਲ ਕੀਤੀ ਸੀ, ਇਹ ਉਹ ਗੱਲਾਂ ਦੀ ਮੈਂ ਗੱਲ ਕਰ ਰਿਹਾ ਜਿਹੜੀਆਂ ਬਿਨਾਂ ਪੈਸੇ ਤੋਂ ਨੀਅਤ ਸਾਫ਼ ਹੁੰਦੀ ਤਾਂ ਹੋ ਸਕਦੀ ਸੀ, ਪਰ ਸਰਕਾਰ ਫੇਲ ਹੋ ਗਈ। ਗਰਗ ਸਾਹਿਬ, ਜਿਹੜੀ ਇਹਨਾਂ ਨੇ ਮੁੱਦੇ ਗਿਣਾਏ, ਬਹੁਤ ਜ਼ਿਆਦਾ ਇਸ਼ੂ ਹੈਗਾ। ਮੈਂ ਇੱਕ ਸਵਾਲ ਸਿੰਪਲ ਜਿਹਾ ਕਰਨਾ ਤੁਹਾਨੂੰ, ਇੱਕ ਨਸ਼ਾ, ਇੱਕ ਜਿਹੜੀ ਪੰਜਾਬ ਦਾ ਸਰਕਾਰੀ ਖਜ਼ਾਨਾ ਹੈਗਾ, ਆਰਥਿਕਤਾ ਹੈਗੀ, ਇਹ ਦੋ ਚੀਜ਼ਾਂ ਜਦੋਂ ਤੱਕ ਸੈੱਟ ਨਹੀਂ ਹੁੰਦੀਆਂ, ਮੈਨੂੰ ਲੱਗਦਾ ਸਾਰੀਆਂ ਕਮੀਆਂ ਦੂਰ ਨਹੀਂ ਹੋ ਸਕਦੀਆਂ। ਨਹੀਂ, ਇਸ ਤੋਂ ਵੀ ਅੱਗੇ ਹੈਗੇ KPG, ਇਸ 'ਤੇ ਮੈਂ ਆਊਂਗਾ ਬਾਅਦ 'ਚ। ਪਹਿਲੀ ਗੱਲ ਇਹ ਹੈ, 4 ਪੈਨਲਿਸਟ ਵਰਦੀ ਬੈਠੇ ਨੇ, 4 ਸਿਆਸੀ ਪਾਰਟੀਆਂ ਨੂੰ ਰਿਪ੍ਰਜੈਂਟ ਕਰਦੇ ਨੇ। ਇਹ ਸਾਰੇ ਸਲਿਊਸ਼ਨ ਇੱਕ ਲੀਗਲ ਫਰੇਮਵਰਕ 'ਚ, ਇੱਕ ਐਡਮਿਨਿਸਟ੍ਰੇਟਿਵ ਫਰੇਮਵਰਕ 'ਚ ਦੱਸਦੇ ਨੇ। ਇਹ ਪੋਲੀਟੀਕਲ ਜਿਹੜਾ ਉਹਦਾ ਸਲਿਊਸ਼ਨ ਹੈ, ਪੰਜਾਬ ਜਿਸ ਮਹਾਨੇ 'ਤੇ ਪਹੁੰਚ ਗਿਆ ਉੱਥੇ ਸਲਿਊਸ਼ਨ ਪੋਲੀਟੀਕਲ ਹੈ। ਅਲਟਰਨੇਟਿਵ ਪੋਲੀਟਿਕਸ ਦੀ ਲੋੜ ਹੈ। ਅੱਜ ਅਸੀਂ ਪੋਲੀਟਿਕਸ ਉਸੇ 'ਚ ਹੀ ਰਹਿ ਕੇ, ਇੱਕ ਪਾਰਟੀ ਆ ਜਾਵੇ, ਮੈਂ ਕਹਿੰਦਾ ਜਿਹੜੀ ਮਰਜ਼ੀ ਪਾਰਟੀ ਆ ਜਾਵੇ, ਇਹ ਖਜ਼ਾਨੇ ਦਾ 2,12,000 ਉਹ ਪਹਿਲਾਂ ਕਹੀ ਜਾਂਦੇ ਸੀ ਮਨਪ੍ਰੀਤ ਬਾਦਲ ਜੀ, ਇੰਨਾ ਅਕਾਲੀਆਂ ਨੇ ਕਰਜ਼ਾ ਚੜ੍ਹਾਤਾ, ਹੁਣ ਪਿਛਲੇ ਸਾਲ 2,12,000 ਸੀ, ਅੱਜ ਕੀ 2,30,000 ਹੋ ਗਿਆ। ਜਦਕਿ ਉਹ ਆਪ ਵੀ ਅਪੀਲ ਸਰਕਾਰ ਮੰਤਰੀ ਰਹੇ ਆ। ਦੂਜੀ ਗੱਲ, ਜਿਹੜੇ ਰੈਵਨਿਊ ਕਲੈਕਸ਼ਨ ਦੀ ਗੱਲ ਲਾ ਲਓ, ਚਾਹੇ ਨਸ਼ਿਆਂ ਦੀ ਗੱਲ ਲਾ ਲਓ, ਉਹ ਇੱਕ ਨੇ ਕਰੇ ਦੂਜੇ ਨੇ ਕਰੇ, ਮਾਫੀਆ ਦੀ ਗੱਲ ਲਾ ਲਓ। ਸੋ ਇਹਦੇ ਵਿੱਚ ਸਾਡੀ, ਅਸੀਂ ਐਡਮਿਨਿਸਟ੍ਰੇਟਿਵ ਹੱਲ ਕੱਢ ਰਹੇ ਹਾਂ। ਸਾਰੀਆਂ ਪਾਰਟੀਆਂ ਇਸ ਗੱਲ ਦੇ ਉੱਤੇ ਸਿਰ ਜੋੜ ਕੇ ਅਜੇ ਬੈਠਣ ਨੂੰ ਤਿਆਰ ਨਹੀਂ ਹੈਗੀਆਂ। ਲੋਕ ਸ਼ਾਇਦ ਇੰਨੇ ਸ਼ਕਤੀਸ਼ਾਲੀ ਨਹੀਂ ਹੈਗੇ ਜਿਹੜੇ ਕਹਿਣ ਵੀ ਰੂਰਲ ਇਕਾਨਮੀ ਥੱਲੇ ਕਿਉਂ ਚਲੀ ਗਈ। ਅੱਜ ਤੱਕ ਕਿਸੇ ਨੇ, ਜਿੰਨੀਆਂ ਪੈਨਲ ਡਿਸਕਸ਼ਨ ਹੁੰਦੀਆਂ ਨੇ, ਕਿਸਾਨਾਂ ਸੁਸਾਈਡ ਦੀ ਗੱਲ ਹੋਏਗੀ, ਰੂਰਲ ਇਕਾਨਮੀ ਥੱਲੇ ਕਿਉਂ ਜਾ ਰਹੀ ਹੈ, ਪੰਜਾਬ ਦੀ ਜਿਹੜੀ ਰੂਰਲ ਪਾਪੂਲੇਸ਼ਨ ਹੈ ਉਹਦੇ 73% ਹਾਊਸ ਨੂੰ 5,000 ਤੇ ਗੁਜ਼ਾਰਾ ਕਿਉਂ ਕਰਨਾ ਪੈ ਰਿਹਾ, ਉੱਥੇ ਅਬਜੈਕਟ ਪਾਵਰਟੀ ਕਿਉਂ ਹੈ? ਤਾਂ ਗੱਲ ਹੋ ਗਈ ਨਾ ਗਰਗ ਸਾਹਿਬ, ਜਦੋਂ ਗ੍ਰਾਮ ਸਭਾ ਦੀ ਗੱਲ, ਮੈਂ ਇਸੇ 'ਤੇ ਆ ਰਿਹਾ, ਇੱਕ ਮਿੰਟ ਜੀ ਬਸ, ਆਪਦੀ ਗੱਲ ਮੈਂ ਛੇਤੀ ਕਰੂੰ, ਮੈਨੂੰ ਪਤਾ ਵੀ ਤੁਸੀਂ ਉਹਨਾਂ ਨੂੰ ਜ਼ਿਆਦਾ ਉਹ ਕਰਨਾ ਜ਼ਰੂਰੀ ਹੈ। ਸੋ ਜਦ ਤੱਕ ਤੁਸੀਂ ਅਲਟਰਨੇਟਿਵ ਪੋਲੀਟਿਕਸ ਦੀ ਗੱਲ ਨਹੀਂ ਕਰਦੇ, ਜਦ ਤੁਸੀਂ ਲੋਕਾਂ ਦੀ ਗ੍ਰਾਮ ਸਭਾ ਦੇ ਉੱਤੇ, ਸਾਰੀਆਂ ਪਾਰਟੀਆਂ ਦਾ ਇੱਕੋ ਹੀ ਹੈ, ਤੁਸੀਂ ਆਪ ਵਾਲਿਆਂ ਨੂੰ ਪੁੱਛ ਲਓ, ਤੁਸੀਂ ਅਕਾਲੀ ਦਲ ਨੂੰ ਪੁੱਛ ਲਓ ਵੀ ਗ੍ਰਾਮ ਸਭਾ, ਮੈਂ ਮੇਰੀ ਮਲੂਕਾ ਸਾਹਿਬ ਨਾਲ ਸਿੱਧੀ ਗੱਲ ਹੋਈ ਸੀ, ਉਹਨਾਂ ਆਖਿਆ ਕਰਾਵਾਂਗੇ, ਨਹੀਂ ਹੋਣਗੀਆਂ। ਕਾਂਗਰਸੀਆਂ ਨੂੰ ਪੁੱਛ ਲਓ। ਸੋ ਜਦ ਤੱਕ ਤੁਸੀਂ ਲੋਕਾਂ ਨੂੰ ਅੰਪਾਵਰ ਨਹੀਂ ਕਰਨਾ ਚਾਹੁੰਦੇ, ਤੁਸੀਂ ਕਹਿੰਦੇ ਅਸੀਂ ਜਾਵਾਂਗੇ, ਅਸੀਂ ਬਹੁਤ ਚੰਗੇ ਹਾਂ, ਸਾਨੂੰ ਵੋਟ ਪਾਓ, ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ, ਇਹ ਨਹੀਂ ਜੇ ਹੋਣਾ। 117 MLA ਵਰਦੀ MLA, ਉਹਨਾਂ ਦਾ ਕੰਮ ਇਹ ਹੈ ਕਿ ਨੀਤੀਆਂ ਲਿਆਉਣੀਆਂ, ਨੀਤੀਆਂ 'ਤੇ ਤਾਂ ਚਰਚਾ ਨਹੀਂ ਹੁੰਦੀ। ਤਾਕਤ ਮੁੱਠੀ 'ਚ ਰਹੂਗੀ, ਤਾਕਤ ਵੰਡੀ ਜਾਊਗੀ, ਤਾਕਤ ਘੱਟਦੀ ਜਾਊ, ਘੱਟਦੀ ਜਾਊ, ਘੱਟਦੀ ਜਾਊਗੀ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਛੋਟੀ ਜਿਹੀ ਬ੍ਰੇਕ ਹੋਊਗੀ, ਬ੍ਰੇਕ ਤੋਂ ਵਾਪਸ ਆਵਾਂਗੇ। ਤਾਕਤ ਜਦੋਂ ਤੱਕ ਨਹੀਂ ਵੰਡੋਗੇ ਅਤੇ ਤਾਕਤਵਰ ਪੰਜਾਬ ਨਹੀਂ ਹੋਵੇਗਾ। ਖੁਸ਼ਹਾਲ ਪੰਜਾਬ ਜਿਹਨੂੰ ਅਸੀਂ ਕਹਿੰਦੇ ਸੀਗੇ, ਉਹ ਖੁਸ਼ਹਾਲ ਪੰਜਾਬ ਅਸੀਂ ਕਦੋਂ ਅੱਗੇ ਜਾ ਕੇ ਪੜ੍ਹਾਂਗੇ ਕਿਤਾਬਾਂ ਦੇ ਵਿੱਚ? ਅਸੀਂ ਜਦੋਂ ਛੋਟੇ ਹੁੰਦੇ ਸੀ ਕਿਤਾਬਾਂ ਸਿਰਫ ਇਹੀ ਪੜ੍ਹਿਆ ਸੀ, ਖੁਸ਼ਹਾਲ ਪੰਜਾਬ। ਪਰ ਅੱਜ ਖੁਸ਼ਹਾਲੀ ਦੇ ਨਾਂ 'ਤੇ ਸਾਨੂੰ ਸਿਰਫ ਇਹ ਸਵਾਲ ਪੁੱਛਣਾ ਪੈ ਰਿਹਾ ਹੈਗਾ ਕਿ ਕੀ ਚਾਹੁੰਦਾ ਹੈ ਪੰਜਾਬ? ਪਹਿਲਾਂ ਤਾਂ ਪੰਜਾਬ ਵਿੱਚ ਆਉਂਦਾ ਸੀਗਾ ਕੈਪਟਨ ਦੀ ਸਰਕਾਰ, ਹੁਣ ਕੀ ਚਾਹੁੰਦਾ ਹੈ ਪੰਜਾਬ? ਬ੍ਰੇਕ ਤੋਂ ਵਾਪਸ ਆ ਕੇ 2 ਸਾਲ ਬਾਅਦ ਫਿਰ ਹੋਣਗੇ ਸਵਾਲ। 2 ਸਾਲ ਬਾਅਦ ਕੀ ਚਾਹੁੰਦਾ ਹੈ ਪੰਜਾਬ, ਸਵਾਲ ਇੱਕੋ ਪੁੱਛ ਰਹੇ, ਬੜਾ ਸਵਾਲ ਅਸੀਂ ਪੁੱਛ ਰਹੇ, ਕੈਪਟਨ ਦੀ ਅਗਵਾਈ ਵਿੱਚ ਪੰਜਾਬ ਨੇ 2 ਸਾਲ 'ਚ ਕੀ ਖੱਟਿਆ? ਬੁੱਢਾ ਸਿੰਘ ਬਰਾਕੀ, ਇਉਂ ਲੱਗਦਾ ਜਦੋਂ ਅਸੀਂ ਰੀਅਲ ਇਸ਼ੂਜ਼ ਦੀ ਗੱਲ ਕਰਨੀ ਹੁੰਦੀ ਆ, ਉਦੋਂ ਅਸੀਂ ਪੰਜਾਬ ਦੇ ਵਿੱਚ ਇਹੋ ਜਿਹਾ ਇਸ਼ੂ ਲਿਆ ਕੇ ਖੜਾ ਕਰ ਦਿੰਦੇ ਹਾਂ ਕਿ ਰੀਅਲ ਇਸ਼ੂਜ਼ ਆ ਜਿਹੜੇ ਪਾਸੇ ਹੋ ਜਾਣ। ਠੀਕ ਹੈ, ਪੰਥਕ ਏਜੰਡਾ ਬਹੁਤ ਵੱਡਾ ਹੈਗਾ, ਠੀਕ ਹੈ, ਪੰਥਕ ਏਜੰਡੇ 'ਤੇ ਸਿਆਸਤ ਵੀ ਬਹੁਤ ਚੱਲਦੀ ਹੈਗੀ ਆ, ਠੀਕ ਹੈ, ਬਰਗਾੜੀ ਜਿਹੜਾ ਕਾਂਡ ਹੋਇਆ, ਉਸ ਤੋਂ ਇਲਾਵਾ 33 ਸਾਲ ਪਹਿਲਾਂ ਨਕੋਦਰ ਕਾਂਡ ਵੀ ਹੋਇਆ ਸੀਗਾ, ਇਹੋ ਜਿਹੀਆਂ ਚੀਜ਼ਾਂ 'ਤੇ ਇਨਸਾਫ ਮੰਗਣਾ ਲਾਜ਼ਮੀ ਹੈਗਾ। ਪਰ ਇਹ ਵੀ ਹੋਇਆ, ਹਾਂ ਠੀਕ ਹੈ,
सवाल यह हैगा कि असी उत्थे जा के सारे मुद्दों नू उस मुद्दे दे विच समा दिंदे आ, इहदी वजह की है? वजह एक गंदी राजनीति है जी, ये चाहे वह नैशनल लैवल की हो चाहे स्टेट लैवल की हो, कई इशुआ सानू तवज्जो देनी चाहिए आ, पर नाल दी नाल साइमेंटेनियसली सानू दूजे भी देखने चाहिए, दूजे इशूज़ नू डीरेल नहीं करना चाहिए। जिमें इन्हां दी सरकार ने गल की सी, असी टीचरां तों टीचर ओनली फॉर टीचिंग इन्हां ने मैनीफेस्टो विच लिखिया सीगा वी उन्हां तों होर कोई काम नहीं कराया जाऊगा। इन्हां ने गल की सी असी बच्चियां नू फ्री सहूलत देवांगे ट्रांसपोर्ट दी, स्टूडेंटां नू इन्हां ने गल की सी, प्रताप सिंह कैरो स्कॉलरशिप की गल करांगे, इन्हां ने सारा कुछ ऑनलाइन जां अपना वाईफाई की गल की सी, गल की इशू स्टिल उत्थे आ। साडी पैनलिस्ट की जान जिहड़े असी रिप्रजेंट करते हैं भी ड्यूटी बनती है भी इशूआं नूं खदेड़दे रहिए ते इन्हां नूं याद कराउंदे रहिए। नो डाउट बगराड़ी का जिहड़ा इशू गुरु ग्रंथ साहब की बेअदबी आ, ओह अफसोस इस गल का भी जख्म तो नसूर बन गया, समय सिर काम होया हुंदा ते पर अफसोस इस गल का अज भी बेअदबियां हो रही, अज भी फार्मर सुसाइड कर रहे आ, अज भी नशियां का दरिया वग रहा पर सरकार सुती पई। आकाश नूर, सवाल यह हैगा कि विरोधी अपने आप कमज़ोर होकर टुटते गए इस करके वो मुद्दे नहीं चुके गए, सरकार अपने आप इस करके कमज़ोर लगती पी है जो इन मंत्रियों के आपस में बयान रलते हों, मंत्री का एक धुरा उधर हो, एक धुरा उधर हो, जो सीएम तो एक मंत्री का आपस में इन्ना क वखरेवा चलता हो जो दिखता पा सारे, इस करके पंजाब के मुद्दे डिस्कस नहीं हो रहे, विरोधी भी कमजोर, सरकार भी इन्हें मामले कमजोर, आपकी लड़ाई सारे लगे पे। देखो विरोधियों मैं तो देखो असं जो विरोधी ढेदा सानू मिलया आ, साडी पार्टी ने बखूबी दो साल जिहड़ा निभाया आ, असी अलग अलग मुद्दे चके आ, लोगों के बीच भी लैके गए हैं, विधानसभा के बीच भी चुके आ, जे विधानसभा के बीच स्पीकर साडे मुद्दे नहीं चुकन दिता वाकआउट भी किया है, जिहड़ी साडी परफॉर्मेंस लोगों के सामने है, वाकआउट समस्या का हल तो नहीं है। नहीं देखो ठीक है, तुहाडा राइट है, तुहाडा राइट है, डिबेट ही नहीं करनी किसी मुद्दे से, असं कहने भी तुम आकाश नूर तुम ईमानदार ने एक गल मन सन दो कि मुख्य विरोधी धिर वजो दिखे ही नहीं गए जो अकाली दल दिखता रहा। देखो दिखे वाली गल होंगी एक मीडिया की, ठीक है, विरोधी उस तरीके घेर ही नहीं सके, चक्कर यह हो गया जिहड़ी मीडिया सीगा उहदे विच आले दुआले दी पार्टी दे इंटरनल जिहड़े इशू सी, तुहानूं इह लगदा कि जिहड़ी कि तुहानूं इह लगदा कि सुखपाल सिंह खहरा करके ही मीडिया आम आदमी पार्टी नूं कवर करदा रहे, सर तुहाडा तां इह इल्जाम होया ना, मैं इह कह रिहा भी इक हुंदा नहीं मसाला टीआरपी, उह इक पार्टी दी अंदरूनी लड़ाई जिहड़ी सी दिखाउणी, मीडिया ने उसनूं ज्यादा तवज्जो दित्ती। आकाश नूर जी मैनूं लगदा शायद तुसीं कुछ ज्यादा वड्डी गल कह गए हो, टीआरपी हर समस्या का हल नहीं है। सवाल है आकाश नूर जी, जो तो तुहानूं 2-2 लाख लोगों ने वोटां पा के एमएलए जिता के उत्थे भेजा, तुहाडे तों सवाल मीडिया भी पुछूगा, उत्थों दे लोकां लोग भी पुछणगे, तुसीं इह गल इह तुसीं इह गल कह के अपनी जिम्मेवारी तों पासे नहीं हो सकदे, मीडिया नूं टीआरपी चाहीदी है। तुसीं इह देख लो क्वेश्चन जिहड़े ने विधानसभा च सब तों ज्यादा किहड़ी पार्टी ने पुट कीते ने, जे किसे सिंगल एमएलए दे देखणे ने उह देख लो, उह हमेशा परफॉर्मेंस जिहड़ी आ आम आदमी पार्टी दी विधानसभा दे विच नंबर 1 रही है। हुण विधानसभा दे विच सर सवाल सदन दी गल करदे तुसीं एलओपी तुसीं कहिंदे फिर मनप्रीत बादल जी इन्हां दे फाइनेंस मिनिस्टर ने, जां तो उन्होंने सोच समझ के पंजाब दे नौजवानों नूं मूर्ख बनाया, जां उन्हां दा मैथ विच हथ कमजोर आ, उन्हां ने कहा 50 लाख नौकरियां हर घर एक नौकरी, इह उन्हां ने वादा कीता सी 2500 रुपया, नहीं तो भत्ता क्या सी सर, जे 2500 रुपया भत्ता 50 लाख नूं देना होवे ते एक साल दा 15,000 करोड़ बनता, 2 साल हो गए जिहड़ा एक वेर भत्ता नहीं मिलिया, 30,000 करोड़ जिहड़ा ओह भत्ता कट्ठा हो गया। बहुत है एक मिनट सर, जे इन्हां ने 50 लाख नौजवानों नूं नौकरी देनी होवे जिहड़ी इह कहिंदे आ असीं वादे पूरे करांगे, जे 10,000 ते वी नौकरी देण तां 50 लाख दा एक साल दा 60,000 करोड़ बणदा, इह दस्सो किहड़े नौकरी देणगे। मैं तां अज पंजाब दे लोकां नूं नौजवानां नूं दस देना, किसी नूं नौकरी नहीं मिलनी, कोई इत्थे नशा मुक्त पंजाब नहीं होना, कोई इत्थे होऊगा लोकां दा कर्जा नहीं खत्म होणा, पंजाब एकता पार्टी आऊगी नशा मुक्त होऊगा, नौकरी मिलूगी, पंजाब रंगला पड़ेगा, फटाफट एक मिनट फटाफट गल आपदी कंप्लीट कर, फटाफट ही मैं कर लूंगा जिन्नियां गल्लां इन्होंने कीतियां। मैं एक बेनती कर दिया, मेरा वीर ने जिन्ना उच्ची बोल बोल के दूजी पार्टी नूं, हालांकि चलो उन्होंने गलतियां बहुत वड्डियां कीतियां, बहुत वड्डे झूठ बोले, पर घट तुसीं भी नहीं बोले सी कि 25 लाख जिहड़ी नौकरी दी तुसीं झूठ बोलिया सी, तुसीं भी फार्मूला किसे नूं दस 20 लाख प्लीज सुन लो काश नूं सुन लो फटाफट मिस्टर बराड़ फटाफट, पर मैं इन्हां दी परफॉर्मेंस दी इक्को ही गल कर दिंदा, 2-3 दिनां दी वीडियो तुरी फिरदी है, जिहड़ा सरकार ने नहीं कीता तो मन लिया, पर एम पी ने आपके अख्तियारी कोटे चो देने से 5-5 लाख रुपये पंचायतों को फंड वो नहीं दिते, किवें लोगों ने पंजाबी जी कहें कि कुछ किया, मैं उस नहीं जाऊँगा। सरकार ने एक होर की किया के बी जी जी गलू उभार नहीं रहे, 1% डिवेलपमेंट चार्ज तो 1% मार्केट फीस न 900 करोड़ का बोझ पाया,
बिजली बोर्ड का 1000 करोड़ का बोझ पाया, बस किराए जेडे मुलाजमान ते टैक्स देखो बिलकुल हल है जी, सारे सुनी रहे व्यक्तव उहदे विच जिहड़ा इहनां दा सारा भी आ नहीं इकट्ठा होया, उह नहीं होया, ऐ नहीं होया, एक दूजे ते दोष रपना है, उस तो अगे जिहड़ा पुराना होया जां हुण होया उहदे च किते पोलीटिकल विल ये नहीं दिखदी कि इहदा मसले दा सही जिहड़े डायरेक्शन दे विच जाके आपस विच बैठ के हल की करना। जिवें हुण आप वाले ने कहे सी सवाल वध तों वध करे ने इहनां दे MLA नूं जिहड़े 12 वी ने, उन्हां नूं किने रोकिया सी कि तुसीं जाके ग्राम सभावां दा कट करके उत्थे उन्हां दे मनरेगा कार्ड बनवा दो, पेंशनां ठीक लग जाण, उन्हां नूं आटा दाल कार्ड मिल जाण, दलितां नूं जिहड़ी 25% प्लीज जिहड़ी दलितां नूं जमीन मिलनी है ठेके दी उन्हां दे हिस्से दी मिल जाए, उन्हां नूं धक्का ना होवे, ये गल तो किते नहीं रोकिया, ना कोई कानून रोकदा। दूजी गल जिहड़े MP ने, 4 MP सीगे इन्हां दे, 4 MP नूं ये किथे रोकिया सी कि वह कह दिंदे डेमोक्रेसी नूं स्ट्रेंथन करन वास्ते हर पिंड ग्राम सभा करके सानूं दस्से उहदे पिंड दी की लोड़ आ, 5 करोड़ रुपया साढ़े कोल आउंदा साल दा, यह 1200 पिंड मेरे हल्के, मैं वो जिहड़ियां तुहाडे ग्राम सभा बंदे फैसले होणगे उन्हां नाल असीं तय करांगे किहनूं किन्ना दित्ता जाएगा, ये किवें बन रहे ने। डोंट ट्राई टू यार इंटरवीन, तैनूं 2 साल हो गए जे सवाल करदे, मान साहब ने तां ग्रांट वी कही सी देनी है, आप नहीं आ गए, ओ विरोध हो रहा, ओ विरोध हो रहा, 25 करोड़ लेट मी कंप्लीट यार, 1-2 रुपया वापस क्या क्या सुनो, काका गल सुनो, जदों जाफता एक मिनट गल करियो, बादल साहब संगत दर्शन च पैसे बनते सी, हुण इन्हां ने कैप्टन साहब ने कहता मैं अपने MLA राही दूंगा, इदां ही तुहाडे MP जांदे ने विआह सानूं जांदे ने, इहनूं ग्रांट दे ग्रांटां दिंदे ने, मैं नहीं कहिंदा उहदे च कोई उह करदे ने, पर ग्रांटां देणियां आपदे चेतां दे राही ऐ देणियां ने, जिवें मैं जेब चों देणा, यानी कि पंजाब कोल पोटेंशियल हैगी अगर साहब, हां बिल्कुल हैगी, बिल्कुल हैगी, डिटरमिनेशन नाल पोलीटिकल डिटरमिनेशन दी लोड़ आ। नीत ते सवाल आ, 3 साल दे विच की नीत दे विच कोई बदलाव होगा जी? देखिए पहला ये कह के गए थे भी ड्रग्स हैगी नहीं, फिर इन्होंने बहुत रौला पाया भी ड्रग्स हैगी है, ये कहते हैं साढ़े टाइम सब कुछ ठीक सीगा, इन्हें धरने क्यों लगते सी, छोड़ो पुरानी सरकार नु, पुरानी सरकार दा रौला पाको तक पाई जावांगे, 2 साल हो गए तुहानू, 2 साल हो गए तुहानू, असी ऊड़ दे मुंह विच जीरा पाया असी एक्सेप्ट करदे आ, राहुल गांधी जी तुहानू पूरी बधाई देनी होवे, तुहाडी सरकार नु पूरी, तुहाडी सरकार नु पूरी बधाई देनी होवे, किन्ने सालां च बधाई लैणोगे पंजाब तों, असी होर एक अद्धे साल विच पंजाब नूं तंदुरुस्त बना दे, अगले साल भी सवाल करूंगा, बहुत धन्यवाद, बहुत धन्यवाद, देखो बहुत धन्यवाद हालांकि सवाल दिल्ली ते पंजाब वाला विच आ जांदा क्योंकि दिल्ली मड दा जिक्र हुंदा। चलो बहुत बहुत धन्यवाद, बहुत बहुत धन्यवाद, 2 साल बाद की चाहुंदा है पंजाब, असीं सवाल कीता सीगा पंजाब ने की खटिया तुहाडे सामने हैगा, अज वर्ल्ड स्लीप डे हैगा, साडा काम है सरकार नूं जगाउणा, अज वर्ड स्लीप डे हैगा, तुसीं आराम नाल सो सकदे हो पर जे तुसीं सोने पए हैगे हो तां फिर इहदा मतलब तुसीं सवाल नहीं कर सकते, जे सुते रहोगे फिर सरकारां इदां ही काम करनगियां, सवाल करने सिखो, जागो, बहुत धन्यवाद।